वाहे गुरु जी का खालसा, वाहे गुरु जी की फतेह। पतत पावन भगत वत्सल करुणा निधान प्रेम देशों में साहिब श्री गुरु ग्रंथ साहिब सच्चे पातशाह जी दी पावन गोद का आनंद माण रही गुरु रूप गुरु खालसा साध संगत जीओ वडभागे हो आप। चल रहे कलयुग के भयानक समय विच भी कम्मां धंदियां नूं संकोचदे होए सतगुरां दी पावन कथा का आनंद माणदे हो। आओ अज का दिन भी सफल बनाइए। सतगुरां दी पावन पवित्र अमृतमई कथा दे विचों आप जी ने महापुरख शमश तबरेज की आदि कथा नूं सरवण कीता। जदों मुल्लां दी धी ने छुपा के रखी हुई सवाह शीशी विचों कढ के भुलेखे नाल चख लई कुछ समय बाद गर्भवती हुई माता पिता ने धी नूं मारन दीआं कोशिशां रचियां। बड़े जतन किए गए रात नूं मुल्ले नूं सुपना आया जे तू अपनी धी नूं मारिया ते तेरी मौत परिवार दी पक्की है। मौत तो डरदे हुए मुल्ला ने धी नूं कमरे विच बंद करके ताला लाया होया है। 9 महीनों दे बाद प्रसूता पीड़ा होईयां इस बच्ची ने बच्चे को जन्म दिता। रातों रात गागर विच पाके दरिया दे विच रोल दिता। एक दो दिन का सफर पानी विच तय किया उस छोटे जे नवजात बच्चे ने। धोबियां दे घाट उत्ते एक धोबी ने आउंदी गागर वेखी कढ़ी वेखिया छोटा जिहा बच्चा खूबसूरत बड़ा है अपना पुत बना के पालिया नाम रखिया शमश तबरेज। बड़े लाड़ लड़ाए ने हौली हौली बच्चा जवानी दे मुहाने ते पैर रखदा है पर बिरती विच मस्तानगी ते दीवानगी है बेपरवाही है किसी का डर पै नहीं रखता। एक दिन शमश तबरेज अपने घर तो निकलिया चुप चुपीता चलदा चलदा एक ऐसी अणजाण थां ते आ गया जिथे बहुत वड्डा इस्लाम का मदरसा सी स्कूल सी। बच्चियां नूं वेखिया बड़ा खुश होया पर बच्चियां दे हत्थां विच फड़ियां किताबां सिखदे सी कुरान दे इलम सब कुछ खोया खोह के इक चबच्चे विच सुट दित्ता। ये जो कुछ भी होया अचनचेत होया पहला कदे शमश तबरेज ने ऐसा सोचिया नहीं सी ते ना कदे मदरसा वेखिया सी। मन विच ख्याल आया इन्हां किताबां विच की है चुकियां ते सुट दित्तियां। इन्हां सारे प्रकरणां नूं आप जी ने बड़े विस्थार सहित सरवण करके आनंद माणिया। आओ फिर तो करिए एक बार बिरतियां नूं एकाग्र चित।
प्रेम दी पाओ सांझ आसीस बख्शो गज बज के आखो जी सतनाम श्री गुरु साहिब जी सतनाम श्री गुरु साहिब जी तह छिन तहां मुलाना नाही गयो तो अपने घर माही जिस वेले बेपरवाह अल्लाह दे प्यारे शम्स तबरेज मदरसे विच आए बच्चियां तो किताबां खोईयां खो के सुट दित्तियां पर उस वेले इस मदरसे दा मालक पढ़ाउण वाला टीचर जो मौलवी मुल्ला सी को हाजिर नहीं सी। दोपहर का समय जिवें अजकल अंग्रेजी के शब्द विच आपां स्कूल कह दे रहे हैं हिंदी विच पाठशाला ते इस्लाम दे स्कूलां नूं हमेशा मदरसा आखिया जांदा है। इस मदरसे दे विच केवल केवल अरबी पढ़ाई जांदी ते जा माड़ी मोटी फारसी होर किसी भाषा का कोई ज्ञान नहीं। जदों कहिंदे किताबां खोल लईआं शम्स तबरेज नूं इह किताबां चंगीआं ना लगीआं वी छोटे छोटे बच्चिआं दी मलूक दी जिंद है हसण खेडण दा समय इन्हां नूं किहड़े कम्मां च लाया होया रट्टे लाउण ते किताबां खोईआं सुट दित्तीआं कहिंदे सारे बच्चे खुश ने मदरसे दे क्योंकि बचपन विच कोई भी बच्चा खुश होके स्कूल नहीं आंदा हमेशा यही चाहते रहते कदों स्कूल बंद होवे ते कदों खेड़ा छोड़े पर कुछ बच्चियां ने जाके मुल्ला नूं आख्या मुल्ला जी घर बैठे रोटियां खा रहे हो तुहाडा ते मदरसा उजड़ गया। जदों ये सुनिया नंगे पैर मुल्ला मदरसे नूं दौड़ पिया भी ऐसा की होया क्योंकि उन्हां समयां दे विच एक किताब नूं जुड़ना बड़ी औखी गल सी अज वर्गा काम नहीं सी अजकल ते ओवरलोड है सारा कुछ अगे एक एक कलम ते एक एक दवात होंदी सी पुराने समयां दे विच 80-90 दे दहाके तक ये चीज़ां आम चलदियां रहियां हुण ते बच्चा पढ़न वाला होवे पेनां दी कमी कोई एक तो एक पेन पे ज्योमेट्री बॉक्स अलग तो अलग पे उदों एक किताब नूं कट्ठियां करना बड़ा औखा हुंदा सी ते फटी ते लिखना सारा कुछ सब दियां किताबां खो के एक कोले सी चुबच्चा पानी दा जिथों पानी पीता जांदा सी नहाउण दे कारज वी कीते जांदे सी कहिंदे शम्स तबरेज आया चुकियां किताबां चला के पानी दे विच मर गया। अगों न्याणे भी इस उम्र दे लाई लग हुंदे आ शम्स तबरेज दी रीस विच आ के उन्हां भी अपनियां पढ़न वालियां किताबां इस कदर सुट दित्तियां वी चलो खैड़ा छुट जाएगा साडा पानी विच चला के मारियां ने लै किताब सब की बरियाई आए हो जमे दीन बगाई मदरसे दे विचो सारियां किताबां खोह लईआं जिहड़े नहीं सी दे रहे किताबां कुछ पढ़ाकू हुंदे उहनां तों जबरदस्ती खोह लईआं। जदों तक मुल्ला ने पहुंचना सी उदों तक ते मदरसे दा काम तमाम हो गया स्कूल कादा जे किताबां ही ना रहियां एक एक बुक्स किताब चुकी है खोई है लिया के पानी दी हौज विच सुट दित्ती कहिंदे हौज भर गई किताबां नाल जिहदे विच पीण वाला पानी सी बहुत वड्डा चबच्चा बनाया सी कहिंदे चबच्चा किताबां नाल भरिया पिया हुण किताब शब्द भी उस भाषा दा इस्लामी भाषा जिन्नियां किताबां सारियां सुट दित्तियां बच्चे खेडण नच्चण कुद्दण ते शम्स तबरेज उहनां नूं कहिंदा जिंदगी विच खुश रहो यही रब की दात है। कहण नूं इह गल्लां बड़ियां सोहणियां लगदियां फोन तो लैके टीवी तक हर बंदा एक दूजे नूं नुकते दसदा खुश रहण दे जिहदा मर्जी वट्सअप चैक कर लो फेसबुक की आई डी वेख लो लोकां ने यह पाया होया खुश रहो आप रोंदे आ लोकां नूं खुश रहण दे तरीके दसण वाले बंदे हमेशा अंदरों परेशान ने खुशी दी गल दूजे कोल उही करूगा जिहदे कोल खुशी है नहीं आखो सतनाम सिद्धी पत्री गल है जिहड़ा खुश है उहनूं दसण दा समां ही है नहीं
जिस बंदे को खुशी है ना जी उदे कोल ते खुशी शेयर करन दा भी समा नहीं। कोई बंदा तुहाडे को इहो जिहा होवे रिश्तेदारी मित्र चंगा काम काज बन गया खुश ही ना रहिंदा मित्रां नूं भुल गया ते उह आऊ उदण जिदण दुखी होऊगा खुशी च कुछ भी याद नहीं रहिंदा। ते जे कोई खुश रहण दे तरीके दसदा है चुप करके अंदरों अंदर हसया करो भी ये ते बेचारा सादे तो भी वध परेशान है। हुण उस वेले दे बच्चे खुश रहना चाहते तरीके दसदा है उन्होंने खुश होने के अंदरों ते शमश तबरेज आप भी परेशान रहिंदा है मैं संसार के किहड़े कम्मां धंदियां च पै गया ते आ बच्चे भी फसे हुए हैं मलूक जिहां जिंदा ने मुल्ला ने इन्हां नूं रट्टे लाउण लाया होया ते आप घरे आ गया जिवें पहाड़े पढ़ते आ बच्चे टेबल्स पढ़ते आ एक नूं ला देना मोनीटर बना के पंप मार के उन्हें सारी क्लास आप ही चलाई जानी है ते टीचर बैठे आ वेले हुण शमश तबरेज दे नाल बच्चे खेडदे ते बच्चियां नाल ये खेडे जदों आया मुल्ला कहिंदे मुल्ला नूं वेख शमश तबरेज ने सूट वट ले वेख लिया भी डांग चक्की फिरदा है ये सेवा पाणी करूगा सुभाविक गल है जी एडा वड्डा नुकसान कीता मुल्लां दे हिसाब नाल ते स्कूल ही उजड़ गया मदरसा ही बर्बाद हो गया। मुल्ला भज के दौड़ के आया बच्चियां कोले आके पुछया किताबां कित्थे ने कहिंदे जी ओ च बच्चे च पईआं छुट्टियां की ने कहिंदे अईने ये कौन है अणपछाता बंदा जानदा ही कोई नहीं कहिंदे मुल्ला ने चुकी डांग ते शमश तबरेज दे पिछे पिछे शमश अपनी जान बचाउण वास्ते मुल्ला तो अगे चलदा ए तब हे भयो शिशन मेरोड़ा अयो मुल्ला ना करते मुल्ला नूं वेखदे दौड़दे आ बच्चे हसदे आ रौला पाउंदे शोर मचाउंदे आ मुल्ला तो किथे भज्जिया जांदा उमर वड्डी ते शमश तबरेज पिछे मुड़ के वेखदा नहीं सुभाविक है तुहानूं बड़े मिलणगे भैण जी हुण ते तुरिया नहीं जांदा भाजी हुण ते बस गोडे रह गए पार्कां च गल्लां करनगे ना जी ना औखा है तुरना बड़ा मैं कहना माड़ा जिहा कुत्ता छड्ड दिओ पिछे जे ओ किते पिछे मुड़ के वेख भी लवे भी पहुंचिया किथे आ ओ सतनाम ना फिर एनर्जी चेक करे ना फिर कैलरी वेखे किन्नी गर्म होई है ते ना उहने अपने स्टैप वेखने घड़ी ते किन्ने होए बस कुत्ता छड्ड दिओ माड़ा जिहा पिछे जिहड़ा कहिंदा तुरिया नहीं ना जांदा वेखो हर बंदे दे शरीर च एनर्जी है सीधी गल आ भी मन बेईमान है तुरना नहीं चाहुंदा असल गल ते इह है कहिंदे हुण जदों मुल्लां पिछे पिछे भज्जिया ते बच्चियां लई ते हासा ही सी ना उहनां रौला पाया भी मुल्ला भज्जिया जांदा टोपी किते आप किते पर शमश तबरेज ने नहीं लिया भजना नहीं पर वह भजदा भी ज्यादा नहीं कहिंदे घूम फिर के मदरसे च आ जाया करे फिर मदरसे तो बहर हो जाया करे बड़ी देर तक मुल्ला दी दौड़ लवाई है गहन हेत पछे तह ताई गए हो न जात रही पछताई मुल्ला गाला कढ़दा फिरदा ए बंदा चंगा बोलदा क्योंकि बंदा चंगा नहीं चंगा बंदा कदे माड़ा नहीं बोलदा ते माड़े तो चंगे दी आस ना रखियो आखो सतनाम भी कदे चंगा शब्द बोलदे ते मुल्ला पछतावे भी बाकी जिहड़े छोटे मुल्ला लोग ने होर वह हसदे आ वेख अज बदनामी है अंदरों बड़ा बुरा भला बोलदा पश्चाताप भी करदा मैं किहदे पिछे भज लिया भजना ही नहीं सी चाहीदा। कहिंदे शमश तबरेज फिर आउंदा है स्कूल विच वड़ जांदा है फिर निकल आउंदा हौद कोल घूम आउंदा बहुता दूर सिद्धा नहीं भजया नेड़े नेड़े भजी जाए मुल्ला थक गया अक गया बोले कदे सोटी चला के मारे फिर सोटी चुक लिया करे हुण सोटी सुट्टण दा भाव सी सांह लैणा भी सोटी सुट्टांगे बहाने वाला चुकांगे दो सांह आ जांगे बड़ी देर तक मुल्ला दी दौड़ लवा के रखी है ओज समीप गयो चल तब ही लई निकास किताबें सब ही जदों भज दौड़ के मुल्ला दी हौज दे नेड़े आए ना शमश तबरेज खड़ गए एक पासे दूरी बनाई हुई है मुल्ला एक पासे खड़े हो पानी दे दूजे पासे मुल्ला कहिंदा एक बार हाथ आ जा तू तैनूं मैं दसूं शमश तबरेज हसदा है कहिंदा मुल्ला जी मैनू क्यों फड़दे कहिंदा पानी च किताबां सुट्टियां कहिंदा किताबां ते पानी च पईआं फिर मैनू फड़ाउंदा की फायदा किताबां फड़ो आपणीआं मुल्ले ने सांह लिया सोचिया मना इहनूं फड़न दे नाल जे किताबां कढ लां सांह मिल जू पत इज्जत रह जूगी कहिंदे उस वेले मुल्ला जी किताबां कढ़न लगे ते बच्चियां नूं बुला लिया कहिंदे आओ बच्चे हो किताबां कढो
पर शमश तबरेज नूं कहिंदा जे तूं मेरे एक बार हाथ लग गया ना तैनूं मैं दस देंगा मदरसा ते मुल्ला की हुंदा है। शमश हसे कोले ओनू गुस्सा आवे कहिंदा ओ ठीठा एडा नुकसान करके अगो दंदियां कढ़दा ए कर सो चारत गर्द उड़ाई जिस वेले मुल्ला ने हाथ पानी विच पाया कढ़ी किताब कहिंदे मुल्ला हैरान किताब कढ़िया करे उते मिट्टी पई सुकी डस्ट किताब ते किताब मारिया करे धूड़ उड़िया करे निकली पानी चो ते उड़दी धूड़ पई है। मुल्ला की अकल टिकाने आ गई ये कोई करामाती करामात नहीं तो होर की पानी विच कागज गल जांदा है बेकार हो जांदा है अखर भी नहीं रहिंदे उस कागज दे उत्ते भावे किड्डा भी पक्का इंक हो गए। हुण जदों पानी विच पईआं किताबां नूं मुल्ला कढ़दा हथ गिले हो रहे आ किताबां सुकियां पईआं ने कहिंदे किताबां नूं झाड़ झाड़ रखदा इदां लगदा पता नहीं किन्ने महीने दी इहनां ते धूड़ पई हुई है। मुल्ला शर्मिंदा हो गया जी हथ जोड़दा है कहिंदा बाबा ओ फकीरा रब दिया सच्ची सच्ची दस तू है कौन आखो सतनाम कौन है। डर गया मुल्ला भी जेड़ा पानी विच किताबां नूं भेजण नहीं दिंदा ओए कोई आम जिहा थोड़ी बच्चा कुछ ते खास होना। सोटी मारी चला के एक पासे हाथ जोड़े नेड़े आया सारियां दियां सारियां किताबां कढ़ियां एक भी किताब ना भेजी सारियां किताबां ते धूड़ है धूड़ झाड़ झाड़ रखी जांदे। मुल्ला नेड़े आ के चरण फट के बह गया कहिंदा ओ पीरा मैनू बख्श लवी इउं बिलोक मुल्ला बिस्माना अजमतवान महान पछाना। ये सब कुछ वेख के मुल्ला जी बड़े हैरान होए इन्ने नूं लोकां दा कट्ठ हो गया जी बच्चियां दे मां बाप आ गए परिवारां दे परिवार आ गए पर यह करामात सुन के वेख के हर बंदा दंग रह गया भी ये किवें हो सकता। देखो पानी का सुभा ये गला उहदे कोल जो कुछ भी आया उन्हें अपने वर्गा कर देना ये किवें हो सकता भी किताब डिगे अखबार डिगे पानी च गिला ना हो जे गिला हो के नोट भी तुसीं जेब चों कढ लओ ना कितें धोण लगे मशीन चों निकलिया होवे वह भी शकल तो दसदा है दुकानदार फड़ के कह दिंदा पुत धो के लैके आया पानी लग जाए भावे नोट नू भावे कागज नू पता लगता रहिंदा भावे सुख भी क्यों ना जाए पर इत्थे किताबां उत्ते पानी नहीं लगा बिल्कुल सुकियां किताबां डस्ट उड़दी उन्हां तों धूड़ उड़दी है। मुल्ला हथ जोड़ के खड़ गया कहिंदा मैं तेरी करामात अगे हार गया मैनू बख्श लै गुनाह बड़े ने मेरे मैं तैनूं पछाण नहीं सकिया सोटी चुक तेरा निरादर कीता है। कहिंदे शमश तबरेज दे नेड़े आ गया ते चरण फड़ के कहिंदा अपना नां दस की है। वह कहिंदा मेरा नाम है शमश तबरेज। मुल्ला ने जी अपनी थां ते बिठाया अगे उच्चे चौंकड़े होंदे सी जिन्हां ते मुल्ला लोग बहिंदे सी बच्चे थले बहिंदे सी थड़े थले बच्चियां ने बहना थड़े ते बहना मुल्ला ने मुल्ला जी ने अपने थड़े ते बिठाया हाथ जोड़ के बैठा सेवा दसो कोई तुसी करामाती हो क्योंकि डंडे अगे भूत नचदा ते करामात अगे जमाना नचदा। जदों कहिंदे करामात वेखी जी बड़ा अदब कीता सत्कार कीता बच्चियां ने भी मत्था टेकिया शमश तबरेज नूं मुल्ला चौंकी भरदाई आप कीता मैं परस्यों नहीं बोहर तूर चारण तिन माही। सारे दे सारे इलाके विच रोम इटली दे विच रौला पै गया भी एक ऐसा महापुरख आया उम्र बड़ी छोटी है उन्हें अज करामात बरताई किताबां पानी विच सुट दित्तियां पर एक भी किताब ना भेजी। जमाना कट्ठा हो गया जी क्योंकि दुनिया इहो जिहियां गल्लां च बड़ा विश्वास रखदी है। यह सुभाविक है बंदे दे मन अंदर किन्ना भी बंदा बिजी क्यों ना होवे काम कार क्यों ना होवे कोई इहो जी गल दस दिओ फलाने ने आह कम कहिंदा चलीए वेखण समां कढ ही लैंदा लोग आ गए वेखण वास्ते शमश तबरेज नूं वेखदे आ छोटी जी उम्र मुछ ते दाढ़ी फुट रही है लंबे काले केस हन बड़ा प्यारा जिहा बच्चा है सोहना जिहा रंग है कहिंदे सब नूं वेख मुस्कराई जांदा पर बोलदा नहीं किसे नाल मस्त मौला जिहा लगदा ऐ मुर्शिद जान परयो तब पाई
ਕਹਿ ਖੁਦਾਈ ਮਗ ਦੇਹੋ ਬਤਲਾਈ। ਮੁੱਲਾ ਨੇ ਲੋਕਾਂ ਦੇ ਸਾਹਮਣੇ ਚਰਨ ਫੜ ਲਏ ਜੀ ਸ਼ਮਸ਼ ਤਬਰੇਜ ਦੇ, ਆਖਣ ਲੱਗਿਆ ਤੂੰ ਮੇਰਾ ਮੁਰਸ਼ਦ ਤੇ ਮੈਂ ਤੇਰਾ ਸੇਵਕ, ਅੱਜ ਤੋਂ ਮੈਂ ਤੇਰਾ ਨੌਕਰ ਬਣ ਕੇ ਰਵਾਂਗਾ, ਗੁਲਾਮ ਬਣ ਕੇ ਰਵਾਂਗਾ, ਸੇਵਕ ਭਗਤ ਬਣ ਕੇ ਰਵਾਂਗਾ, ਮੇਰੀ ਇੱਕੋ ਹੀ ਮੰਗ ਹੈ। ਮੁੱਲਾ ਕਹਿੰਦਾ ਸ਼ਮਸ਼ ਤਬਰੇਜ ਨੂੰ, ਕਹਿੰਦਾ ਦੱਸੋ। ਕਹਿੰਦਾ ਮੈਨੂੰ ਰੱਬ ਨਾਲ ਮਿਲਾ ਦੇ, ਆਖੋ ਸਤਨਾਮ। ਖੁਦਾ ਖੁਦਾ ਜਪਿਆ ਤੇ ਬੱਚਿਆਂ ਨੂੰ ਬੜਾ ਪੜ੍ਹਾਇਆ ਵੀ ਅੱਲਾ ਬਹੁਤ ਵੱਡਾ ਹੈ। ਸ਼ਮਸ਼ ਤਬਰੇਜ ਕਿ ਮੈਨੂੰ ਖੁਦਾ ਨਾਲ ਮਿਲਾ ਦੇਗਾ? ਹੱਸ ਕੇ ਕਹਿੰਦੇ ਹਾਂ ਮਿਲਾ ਦਿਆਂਗਾ, ਮਿਲਾ ਦਿਆਂਗਾ, ਕੋਈ ਗੱਲ ਨਹੀਂ। ਕਿਉਂਕਿ ਅੰਦਰ ਇੱਕ ਪੀੜਾ ਜਾਗੀ ਹੈ, ਇੱਕ ਪਾਪੀ ਵੀ ਚਾਹੇ ਨਾ ਰੱਬ ਨੂੰ ਮਿਲਣ ਦੀ ਆਸ ਰੱਖ ਕੇ ਆਏ। ਗੁਰੂ ਨਾਨਕ ਦੇ ਘਰ ਕਦੇ ਨਹੀਂ ਕਿਹਾ ਜਾਂਦਾ ਤੂੰ ਪਾਪੀ ਹੈ, ਤੂੰ ਕਨਾਈਆ ਹੈ, ਤੂੰ ਔਗਣਾਂ ਦਾ ਭਰੀ ਔਗਣਿਆਰਾ ਹੈ, ਨਹੀਂ। ਉਹ ਸੰਗਤ ਹੈ, ਮੁੱਲਾ ਦੇ ਗੁਨਾਹ ਨਹੀਂ ਵੇਖੇ ਸ਼ਮਸ਼ ਤਬਰੇਜ਼ ਨੇ। ਕਹਿੰਦੇ ਤੇਰੇ ਨਾਲ ਇਕਰਾਰ ਰਿਹਾ, ਤੈਨੂੰ ਐਸਾ ਉਪਦੇਸ਼ ਦੇ ਦਿਆਂਗਾ। ਮੁੱਲਿਆ ਤੂੰ ਭੁੱਲ ਜਾਏਗਾ ਭਰਮਾਂ ਤੇ ਜਗਦਿਆਂ ਕੰਮਾਂ ਧੰਦਿਆਂ ਨੂੰ, ਰੱਬ ਦਾ ਰੂਪ ਹੋ ਜਾਏਗਾ। ਕਹੋ ਸ਼ਮਸ਼ ਜੇ ਅਸਮਨ ਤੇਰੇ ਆਏ ਸੁਮੁਰ ਮਨੋ ਬਿਨ ਦੇਰੇ। ਹੁਣ ਸ਼ਰਤ ਲਾਈ ਆ ਰੱਬ ਨੂੰ ਮਿਲਣ ਤੇ ਮਿਲਾਉਣ ਦੀ, ਕਹਿੰਦਾ ਮਿਲਾ ਦਿਆਂਗਾ, ਪਰ ਇਸ ਸ਼ਰਤ ਤੋਂ ਪਹਿਲਾਂ ਮੇਰਾ ਇੱਕ ਕੰਮ ਹੈ। ਸ਼ਮਸ਼ ਤਬਰੇਜ ਕਹਿੰਦਾ, ਮੁੱਲਾ ਜੀ ਕਹਿੰਦੇ ਗੁਰੂ ਜੀ ਤੁਹਾਨੂੰ ਰੱਬ ਬਣਾ ਲਿਆ, ਪੀਰ ਮੰਨ ਲਿਆ, ਇੱਕ ਕੰਮ ਛੱਡੋ, ਹਜ਼ਾਰ ਕਹਿ ਦਿਓ, ਤੁਸੀਂ ਇਹ ਡਿਜ਼ਰਵ ਕਰਦੇ ਹੋ, ਤੁਹਾਡੀ ਹਰ ਗੱਲ ਮੇਰੇ ਪੱਲੇ ਆ ਜੀ, ਸਿਰ ਮੱਥੇ ਪ੍ਰਵਾਨ ਹੈ। ਉਹ ਕਹਿੰਦਾ ਵੇਖ ਲਾ, ਤਾਂ ਇੱਥੋਂ ਮੰਨੀ ਨਹੀਂ ਜਾਣੀ। ਸ਼ਮਸ਼ ਤਬਰੇਜ਼ ਕਹਿੰਦੇ, ਕਹਿੰਦਾ ਨਹੀਂ। ਕਹਿੰਦਾ ਇੰਨੇ ਲੋਕ ਖੜ੍ਹੇ ਆ, ਹਜ਼ਾਰਾਂ ਲੋਕ ਖੜ੍ਹੇ ਆ, ਕਿਉਂਕਿ ਪਤਾ ਸੀ ਸ਼ਮਸ਼ ਤਬਰੇਜ਼ ਨੂੰ ਇਹ ਹੰਕਾਰੀ ਬੰਦਾ ਹੈ, ਇਹਨੇ ਮਨਸੂਰ ਮਾਰਿਆ ਹੋਇਆ, ਇਹਨੇ ਵੱਡਿਆਂ ਵੱਡਿਆਂ ਧਰਮੀ ਲੋਕਾਂ ਨੂੰ ਮੌਤ ਦੇ ਘਾਟ ਹੀ ਉਤਾਰਿਆ, ਇਹ ਤੇ ਆਪਣੇ ਆਪ ਨੂੰ ਸਭ ਤੋਂ ਉੱਪਰ ਸਮਝਦਾ ਹੀ ਤੇ ਜਾਣਦਾ ਹੀ ਨਹੀਂ ਵੀ ਮੈਂ ਮੇਰੇ ਅੱਗੇ ਕੋਈ ਕੁਝ ਹੈ। ਇਸੇ ਲਈ ਸ਼ਮਸ਼ ਤਬਰੇਜ਼ ਆਖਣ ਲੱਗੇ, ਮੈਂ ਇੰਨੇ ਲੋਕਾਂ ਵਿੱਚ ਵਾਅਦਾ ਕਰਦਾ ਤੈਨੂੰ ਖੁਦਾ ਨਾ ਮਿਲਾ ਦਿਆਂਗਾ। ਤੁਸੀਂ ਆਪ ਦੱਸੋ ਵੀ ਜਿਹੜਾ ਮਨੁੱਖ ਕਹਿੰਦਾ ਖੁਦਾ ਨਾ ਮਿਲਾ ਦਿਆਂਗਾ, ਕਿੱਡਾ ਵੱਡਾ ਮਹਾਨ ਮਹਾਂਪੁਰਖ ਹੋਣਾ। ਸਾਡੇ 'ਚ ਕੋਈ ਵਾਅਦਾ ਕਰ ਸਕਦਾ ਜੀ ਵੀ ਮੈਂ ਤੈਨੂੰ ਰੱਬ ਨਾ ਮਿਲਾ ਦੂੰ? ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ ਅਸੀਂ ਆਪ ਨਹੀਂ ਮਿਲੇ ਹੋਏ ਆ ਖੁਦਾ ਨਾਲ, ਅਸੀਂ ਕਿੱਥੋਂ ਮਿਲਾ ਦੇਵਾਂਗੇ ਜੀ, ਅਸੀਂ ਆਪ ਭਟਕਦੇ ਹੁੰਦੇ ਹਾਂ। ਜਦੋਂ ਸ਼ਮਸ਼ ਤਬਰੇਜ਼ ਨੇ ਗੱਲ ਆਖੀ, ਲੋਕ ਜਮਾਨਾ ਵੇਖਣ ਵਾਸਤੇ ਢੁੱਕ ਗਿਆ, ਉੱਥੇ ਕਾਜ਼ੀ ਆ ਗਏ, ਮੁੱਲਾ ਆ ਗਏ, ਇਸਲਾਮ ਦੇ ਵੱਡੇ ਵੱਡੇ ਲੋਕ ਆ ਗਏ ਵੀ ਇਸ ਮੌਲਵੀ ਮੁੱਲਾ ਨੇ ਉਹਨੂੰ ਰੱਬ ਬਣਾ ਲਿਆ, ਗੁਰੂ ਮੰਨ ਲਿਆ, ਜਿਹਨੇ ਇਹ ਵਾਅਦਾ ਕੀਤਾ ਮੈਂ ਖੁਦਾ ਨਾਲ ਮਿਲਾ ਦੇਵਾਂਗਾ। ਪੀਰ ਧਾਰਨ ਕਰ ਲਿਆ ਨਾ ਆਪਣਾ ਸ਼ਮਸ਼ ਤਬਰੇਜ਼। ਸ਼ਮਸ਼ ਫੇਰ ਆਖਣ ਲੱਗੇ ਤੀਜੀ ਵਾਰ, ਕਹਿੰਦੇ ਤੈਥੋਂ ਗੱਲ ਮੰਨੀ ਨਹੀਂ ਜਾਣੀ, ਬਚਨ ਨਿਭਾਇਆ ਜਾਣਾ ਨਹੀਂ। ਸ਼ਰਾਬ ਪਿਓ ਮੁਝ ਤਾਈ ਨਿਜ ਦੁੱਖ ਤਰ ਦੇਵੋ ਸੰਗ ਪਾਈ। ਭਰੀ ਕਚਹਿਰੀ ਵਿੱਚ ਸ਼ਮਸ਼ ਤਬਰੇਜ਼ ਨੇ ਉਹ ਆਖਿਆ ਜੋ ਕਦੇ ਜ਼ਿੰਦਗੀ 'ਚ ਸੋਚਿਆ ਨਹੀਂ ਸੀ। ਸਾਧੂ ਆ ਨਾ ਫਿਰ, ਕਹਿੰਦਾ ਇੱਕ ਬੋਤਲ ਮੈਨੂੰ ਸ਼ਰਾਬ ਦੀ ਚਾਹੀਦੀ ਹੈ। ਮੁੱਲਾ ਨੂੰ ਕਿਹਾ ਉਹਨੇ, ਹੁਣ ਜੇ ਕੋਈ ਸਾਡੇ ਵਰਗਾ ਹੋਵੇ ਜੀ, ਕਿਸੇ ਨੂੰ ਅਸੀਂ ਸੰਤ ਮੰਨੀਏ ਤਾਂ ਸੰਤ ਆਖੀ ਉਹ ਕਾਕਾ ਜਾਂ ਬੋਤਲ ਲਿਆ, ਆਪਾਂ ਕੀ ਕਹਾਂਗੇ ਵੀ ਬਾਬਾ ਕੋਈ ਹੋਏ, ਇਹ ਤਾਂ ਸ਼ਰਾਬੀ ਹੈ, ਵੀ ਤੇ ਆਹ ਕਰਦਾ ਆ ਉਹ ਕਰਦਾ। ਇੱਕ ਬਿੰਦ ਪਲ ਝੱਟ ਨਹੀਂ ਅਸੀਂ ਲਾਉਣਾ ਉਹਦੇ ਵਿਰੁੱਧ ਹੋਣ 'ਚ। ਭਰੀ ਕਚਹਿਰੀ ਵਿੱਚ ਉਹਨੇ ਆਖਿਆ, ਕਹਿੰਦਾ ਇੱਕ ਬੋਤਲ ਸ਼ਰਾਬ ਦੀ ਚਾਹੀਦੀ, ਨਾਲ ਜਾਮ ਚਾਹੀਦਾ। ਹੁਣ ਮੁੱਲਾ ਨੇ ਜਿਹਨੂੰ ਅੱਧਾ ਘੰਟਾ ਪਹਿਲਾਂ ਆਖਿਆ ਤੂੰ ਮੇਰਾ ਪੀਰ ਹੈ, ਤੇ ਇਹ ਵੀ ਤੇ ਕਹਿ ਸਕਦਾ ਤੂੰ ਕਾਹਦਾ ਪੀਰ ਹੈ, ਤੂੰ ਤੇ ਸ਼ਰਾਬੀ ਹੈ। ਜਦਕਿ ਸ਼ਮਸ਼ ਤਬਰੇਜ਼ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਸ਼ਰਾਬ ਨੂੰ ਵੇਖਿਆ ਤੱਕ ਨਹੀਂ ਸੀ, ਆਖੀ ਸੀ ਆਇਆ। ਕਹਿੰਦਾ ਠੀਕ ਹੈ। ਕਹਿੰਦਾ ਫਿਰ ਦੂਜਾ ਵਚਨ ਮੰਨੇਗਾ? ਕਹਿੰਦਾ ਹਾਂ। ਕਹਿੰਦਾ ਆਪਣੀ ਧੀ ਮੈਨੂੰ ਦੇ ਦੇ, ਮੈਂ ਸ਼ਰੇਆਮ ਲੋਕਾਂ ਨੂੰ ਕਹਿੰਦਾ ਮੈਂ ਤੇਰੀ ਧੀ ਨਾਲ ਰਾਤ ਕੱਟਣੀ ਚਾਹੁੰਦਾ, ਆਖੋ ਸਤਨਾਮ। ਕਹਿੰਦੇ ਮੁੱਲਾ ਡੋਲਿਆ ਨਹੀਂ, ਬੜੀ ਵੱਡੀ ਗੱਲ ਹੈ, ਕੋਈ ਧਾਰਮਿਕ ਬੰਦੇ ਦੇ ਮੂੰਹ ਤੋਂ ਇਹ ਗੱਲ ਕੋਈ ਸੁਣ ਸਕਦਾ ਜੀ? ਕੋਈ ਨਹੀਂ ਸੁਣ ਸਕਦਾ ਦੁਨਿਆਵੀ ਪੱਧਰ ਤੇ, ਪਰ ਜੇ ਕੋਈ ਜੁੜਿਆ ਹੋਵੇ ਉਹ ਗਾਲ ਵੀ ਕੱਢਦੇ ਤੇ ਗਾਲ ਨਹੀਂ ਹੁੰਦੀ। ਜਿਹੜੇ ਰੱਬ ਦੇ ਪਿਆਰੇ ਰੱਬ ਨਾਲ ਜੁੜੇ ਸਾਧੂ ਆ ਨਾ ਜੀ, ਪੰਜਾਬ ਦੀ ਧਰਤੀ 'ਤੇ ਬੜੇ ਐਸੇ ਮਹਾਂਪੁਰਖ ਮਿਲਣ ਲੱਗੇ ਜੀ, ਜਿਨ੍ਹਾਂ ਦਾ ਜੀਵਨ ਦੁਨੀਆਂ ਨੂੰ ਪਤਾ ਹੈ, ਗਾਲ ਕੱਢ ਕੇ ਹੀ ਕੰਮ ਸਾਰ ਦਿੰਦੇ ਸੀ, ਵਿਦੇਸ਼ੀ ਵਾਲੇ ਮਹਾਂਪੁਰਖ ਹੋਏ, ਬੜੇ ਸਾਧੂ ਪੂਰੇ ਸੀ। ਹੁਣ ਵੀ ਉਹਨਾਂ ਦੀ ਥਾਂ 'ਤੇ ਮਹਾਂਪੁਰਖ ਬੈਠੇ ਆ। ਪਟਿਆਲੇ ਦਾ ਰਾਜਾ ਭੂਪਾ ਚਲੇ ਗਿਆ,
ਕਹਿੰਦਾ ਪੁੱਤ ਨਹੀਂ ਹੁੰਦਾ। ਅਤੇ ਉਹ ਸਾਧੂ ਬੇਪਰਵਾਹੀ ਸੀ, ਲੰਗੋਟੀਏ ਹੱਥ 'ਚ ਡਾਂਗ ਫੜੀ, ਬਾਂਸ ਫੜਿਆ, ਕਹਿੰਦੇ ਮੇਰੇ ਪੈਰੀ ਮੱਥਾ ਟੇਕ। ਕਹਿੰਦੇ ਜਦੋਂ ਲੱਗਾ ਪੈਰੀ ਮੱਥਾ ਟੇਕਣ, ਮਾਵਾਂ ਭੈਣਾਂ ਦੀਆਂ ਕੱਢੀਆਂ ਗਾਲਾਂ, 5-7 ਮਾਰੀਆਂ ਢੂਹੇ 'ਚ ਡਾਂਗਾਂ, ਜਿੰਨੀਆਂ ਵੱਜੀਆਂ ਕਹਿੰਦੇ ਜਾ ਭਾਜਾ, ਇੰਨੀ ਧੀ ਪੁੱਤ ਹੋਣ ਗਿਆ। ਓਏ ਉਹ ਸਾਧੂਆਂ ਦੀ ਕੋਈ ਰੀਸ ਕਰ ਲੂਗਾ, ਸਾਰੀ ਥੋੜ੍ਹਾ ਹੁੰਦੇ ਇੱਥੇ ਵੀ ਇਹ ਸੁਣ ਕੇ ਜਣਾ ਖਾਣਾ ਲੱਗ ਜੇ ਗਾਲਾਂ ਕੱਢਣ, ਵੀ ਮੈਂ ਵੀ ਬਾਬਾ ਪੂਰਾ, ਮੈਂ ਵੀ ਕੱਢੂ ਗਾਲਾਂ ਅੱਜ ਤੋਂ ਬਾਅਦ। ਨਹੀਂ ਨਹੀਂ, ਇਹ ਕੋਈ ਵਿਰਲਾ ਹੀ ਹੁੰਦਾ ਹੈ, ਵਿਰਲੇ ਹੀ ਸੰਤ ਹੁੰਦੇ ਆ ਐਸੇ, ਕਿਉਂਕਿ ਬਾਣੀ ਦਾ ਵਚਨ ਹੈ ਸੰਤ ਸਮੂਹ ਅਨੇਕ ਵਧੀ ਗਏ। ਸੰਤਾਂ ਰੱਬ ਦੇ ਪਿਆਰਿਆਂ ਦਾ ਕੋਈ ਭੇਦ ਨਹੀਂ ਪਾ ਸਕਦਾ, ਕੋਈ ਕਿਹੜਿਆਂ ਰੰਗਾਂ 'ਚ ਹੈ। ਅਤੇ ਮੇਰੇ ਵਰਗੇ ਨੂੰ ਵੇਖ ਕੋਈ ਭੁਲੇਖਾ ਵੀ ਨਾ ਪਾਵੇ ਵੀ ਇਹ ਪੂਰਾ ਹੋਊਗਾ, ਅਸੀਂ ਤਾਂ ਅਜੇ ਸਿੱਖ ਵੀ ਨਹੀਂ ਪੂਰੇ ਬਣੇ। ਸਿੱਖ ਪੂਰਾ ਬਣ ਜਾਈਏ ਤਾਂ ਏਡੀ ਉਹ ਬਹੁਤ ਵੱਡੀ ਗੁਰੂ ਦੀ ਕਿਰਪਾ ਹੈ। ਕਹਿੰਦੀ ਜਦੋਂ ਉਹਨੇ ਬਚਨ ਕਹਿਤਾ ਵੀ ਮੈਨੂੰ ਤੇਰੀ ਧੀ ਚਾਹੀਦੀ ਹੈ, ਹੁਣ ਧੀ ਸੀ ਕੁਆਰੀ, ਛੋਟੀ ਉਮਰ ਦੀ ਹੈ, ਬਹੁਤ ਛੋਟੀ ਉਮਰ ਆ ਅਜੇ ਤੇ 19-20 ਸਾਲਾਂ ਦੀ, ਅਤੇ ਮੁੱਲਾ ਭਰੇ ਦਰਬਾਰ ਵਿੱਚ ਕਹਿੰਦਾ ਠੀਕ ਹੈ ਜੀ, ਸ਼ਰਾਬ ਵੀ ਆਜੂਗੀ ਅਤੇ ਧੀ ਵੀ ਹਾਜ਼ਰ। ਸੁਣ ਸਕਦਾ ਕੋਈ ਦੁਨਿਆਵੀ ਬੰਦਾ ਇਹ ਗੱਲ, ਮਰ ਜੂਗਾ। ਪਰ ਮੁੱਲਾ ਵੇਖੋ ਜੀ ਕਿੱਡਾ ਹੰਕਾਰਿਆ ਬੰਦਾ ਸੀ, ਜਦ ਗੁਰੂ ਹੀ ਧਾਰਨ ਕਰ ਲਿਆ, ਰੱਬ ਹੀ ਕਹਿ ਲਿਆ, ਅਤੇ ਫਿਰ ਪਿੱਛੇ ਰਹਿ ਕੀ ਗਿਆ। ਜਿਹਨੂੰ ਆਪਣੇ ਬਣਾ ਲਿਆ ਉਹਨੂੰ ਪਰਖੀ ਦਾ ਥੋੜ੍ਹਾ ਹੁੰਦਾ, ਸ਼ੱਕ ਥੋੜ੍ਹਾ ਕਰੀਦਾ। ਜਦੋਂ ਉਹਨੇ ਆਪਣਾ ਪੀਰ ਹੀ ਮੰਨ ਲਿਆ ਤਾਂ ਫਿਰ ਇਹ ਨਹੀਂ ਸੋਚਿਆ ਵੀ ਇਹਨੇ ਐਡੇ ਲੋਕਾਂ ਵਿੱਚ ਮੇਰੀ ਧੀ ਦਾ ਬੋਲ ਕਹਿਤਾ ਵੀ ਮੈਂ ਤੇਰੀ ਧੀ ਦੇ ਨਾਲ ਸੋਣਾ, ਛੋਟੀ ਗੱਲ ਨਹੀਂ ਹੈ ਇਹ, ਕਹਿਤਾ ਉਹਨੇ। ਕਹਿੰਦਾ ਜੀ ਸੱਤ ਬਚਨ, ਹੁਣ ਬਚਨ ਕੀ ਕੀਤਾ ਸੀ, ਕਹਿੰਦਾ ਤੈਨੂੰ ਰੱਬ ਨਾਲ ਮਿਲਾ ਦਿਆਂਗਾ, ਪਰ ਆਹ ਚੀਜ਼ਾਂ ਪੂਰੀਆਂ ਕਰ। ਜੇ ਹੁਣ ਲੋਕ ਹੁੰਦੇ ਉਹਨਾਂ ਗੱਲਾਂ ਕਰਨੀਆਂ ਸੀ, ਇਹ ਰੱਬ ਨਾਲ ਕੀ ਮਿਲਾਊਏ, ਤੇ ਆਪ ਸ਼ਰਾਬੀ ਹੈ, ਇਹ ਤੇ ਵਿਕਾਰੀ ਹੈ, ਇਹ ਤੇ ਬੇਕਰਮੀ ਹੈ, ਤੇ ਕੰਮ ਹੀ ਹੈ, ਦੁਨੀਆਂ ਦਾ ਨਜ਼ਰੀਆ। ਪਰ ਸ਼ਮਸ਼ ਤਬਰੇਜ਼ ਦੀਆਂ ਕਈਆਂ ਦੋਨੋਂ ਗੱਲਾਂ ਮੁੱਲਾ ਨੇ ਸੱਤ ਵਚਨ ਕਹਿ ਕੇ ਮੰਨ ਲਈਆਂ। ਮੁਲਾਨਾ ਡੋਲਿਓ ਨਾਹੀ, ਲੈ ਗਮਨਿਓ ਆਪਣੇ ਘਰ ਮਾਹੀ। ਕਹਿੰਦੇ ਮੁਲਾਨਾ ਸੀ, ਮੁੱਲਾ ਸੀ, ਡੋਲਿਆ ਨੀ, ਬਾਹ ਫੜ ਕੇ ਸ਼ਮਸ਼ ਤਬਰੇਜ਼ ਦੀ ਆਪਣੇ ਘਰ ਨੂੰ ਲੈ ਕੇ ਚੱਲ ਪਿਆ। ਕਹਿੰਦਾ ਧੀ ਮੇਰੀ ਘਰ ਹੈ, ਸ਼ਰਾਬ ਤੈਨੂੰ ਲੈ ਦਿਆ। ਉਹਦੇ ਮਨ 'ਚ ਕੋਈ ਭਾਵਨਾ ਨਹੀਂ ਆਈ, ਕੋਈ ਬੁਰਾ ਖਿਆਲ ਨਹੀਂ ਆਇਆ ਵੀ ਮੈਂ ਜਿਹਨੂੰ ਪੀਰ ਬਣਾਇਆ ਉਹ ਤਾਂ ਮੇਰਾ ਘਰ ਹੀ ਤੱਕ ਰਿਹਾ, ਉਹ ਤਾਂ ਮੇਰੇ ਘਰ ਵੱਲ ਹੀ ਵੇਖ ਰਿਹਾ ਨਾ, ਕੁਝ ਨਹੀਂ ਸੋਚਿਆ। ਅੱਜ ਅੰਦਰੋਂ ਪਾਕ ਪਵਿੱਤਰ ਹੋ ਗਿਆ, ਜਿੱਦਣ ਮਨ ਪਾਕ ਪਵਿੱਤਰ ਹੋ ਗਿਆ ਤੇ ਸਮਝੋ ਰੱਬ ਮਿਲ ਗਿਆ। ਸਤਨਾਮ, ਰੱਬ ਮਿਲ ਗਿਆ। ਰੱਬ ਤੇ ਰੱਬ ਦੇ ਪਿਆਰੇ ਕਸਵੱਟੀਆਂ ਲਾ ਲਾ ਕੇ ਪਰਖਦੇ ਆ ਵੀ ਕਿਹੜੀ ਕਸਵੱਟੀ ਵਿੱਚ ਇਹ ਡੋਲਦਾ, ਕਿੰਨਾ ਕੁ ਡੋਲਦਾ। ਅਤੇ ਗੁਰੂ ਸਾਹਿਬ ਸਾਡੇ 'ਤੇ ਵੀ ਲਾਉਂਦੇ ਆ, ਜਿੱਦਣੇ ਆਪਾਂ ਗੁਰੂ ਵਾਲੇ ਬਣ ਜਾਂਦੇ ਹਾਂ, ਸਿੱਖ ਬਣ ਜਾਂਦੇ ਹਾਂ, ਲੋਕ ਸਾਡੇ ਬਾਰੇ ਬੜਾ ਕੁਝ ਬੋਲਦੇ ਆ, ਰੱਜ ਰੱਜ ਲੈਂਦੇ ਆ, ਕਰਨਗੇ ਲੋਕ, ਅਤੇ ਜੇ ਅਸੀਂ ਉੱਧਰ ਨੂੰ ਰਹਿ ਗਏ ਨਾ ਲੋਕਾਂ ਕਣੀ, ਫਿਰ ਗੁਰੂ ਵਾਲੇ ਪਾਸੇ ਤੋਂ ਟੁੱਟ ਗਏ। ਅਤੇ ਖੁਸ਼ੀ ਹੋਣੀ ਚਾਹੀਦੀ ਹੈ ਵੀ ਜਦੋਂ ਮੈਂ ਨਗੋਰਾ ਸੀ ਉਦੋਂ ਨਿੰਦਿਆ ਕਰਦੇ ਸੀ, ਦੁੱਖ ਲੱਗਦਾ, ਹੁਣ ਤਾਂ ਗੁਰੂ ਵਾਲਾ ਜਿਹੜਾ ਕਰੂ ਡਬਲ ਮਾਂਜਿਆ ਜਾਊ, ਕਿਉਂਕਿ ਹੁਣ ਗੱਲ ਮੇਰੀ ਨਹੀਂ, ਹੁਣ ਗੱਲ ਗੁਰੂ ਦੀ ਬਰਾਬਰ ਹੈ, ਗੁਰੂ ਦੇ ਸਿੱਖ ਦੀ ਹੈ। ਹੁਣ ਜਦੋਂ ਸ਼ਮਸ਼ ਤਬਰੇਜ਼ ਘਰ ਨੂੰ ਚੱਲਿਆ, ਲੋਕ ਗੱਲਾਂ ਕਰਨ, ਕਹਿੰਦੇ ਓਏ ਮੁੱਲਾ ਨੂੰ ਸ਼ਰਮ ਹੈ ਨੀ, ਇਹ ਮੁੱਲਾ ਲੋਕਾਂ ਨੂੰ ਗਿਆਨ ਪੜ੍ਹਾਉਂਦਾ ਸੀ, ਇੱਜ਼ਤਾਂ ਦੀਆਂ ਗੱਲਾਂ ਕਰਦਾ ਸੀ, ਆਹ ਵੇਖ ਇੱਕ ਬੱਚੇ ਦੀ ਕਰਾਮਾਤ ਵੇਖ, ਆਪਣੀ ਧੀ ਪੇਸ਼ ਕਰਦੀ, ਨਿੰਦਿਆ ਹੋ ਰਹੀ ਆ ਲੋਕਾਂ 'ਚ, ਉਹੀ ਲੋਕ ਪੁੱਠਾ ਹੋ ਗਏ। ਪਰ ਮੁੱਲਾ ਨੇ ਨਾ ਕਿਸੇ ਦੀ ਸਲਾਹ ਲਈ, ਨਾ ਕੋਈ ਗੁੱਸਾ ਕੀਤਾ, ਬੜਾ ਖੁਸ਼ ਹੈ ਵੀ ਰੱਬ ਦਾ ਪਿਆਰਾ ਜੋ ਕਹਿੰਦਾ ਹੈ ਆਪਣੀ ਰਜ਼ਾ 'ਚ ਕਹਿੰਦਾ ਹੈ, ਇਹਨੂੰ ਮੈਂ ਜਦੋਂ ਪੀਰ ਹੀ ਮੰਨ ਲਿਆ ਤਾਂ ਫਿਰ ਸ਼ਿਕਵਾ ਕਰਦਾ, ਆਪਣੇ ਘਰ ਲੈ ਆਏ, ਭੋਜਨ ਪਾਣੀ ਛਕਾਇਆ, ਸ਼ਾਮ ਦਾ ਵੇਲਾ ਹੋ ਗਿਆ ਏ, ਮੰਚੜ ਸਾਏ ਬਿਠਾਏ ਸੁਪ੍ਰੀਤੇ, ਆਪਹਿ ਆਨ ਸੁਰਾ ਤਬ ਬੀਤੇ। ਕਹਿੰਦੇ ਆਪਣੇ ਪਲੰਘੇ ਤੇ ਬਿਠਾਇਆ, ਭੋਜਨ ਪਾਣੀ ਛਕਾਇਆ, ਧੀ ਨੂੰ ਤੇ ਤਾਲਾ ਲਾਇਆ ਹੋਇਆ ਅੰਦਰ। ਸ਼ਮਸ਼ ਤਬਰੇਜ਼ ਬਾਹਰ ਬੈਠਾ ਹੈ, ਸ਼ਰਾਬ ਦਾ ਜਾਮ ਆ ਗਿਆ ਜੀ, ਉਹਨਾਂ ਸਮਿਆਂ 'ਚ ਜਾਮ ਹੁੰਦੇ ਸੀ। ਬੁੱਲਾ ਕਹਿੰਦਾ ਪੀਰ ਜੀ ਮੈਂ ਤੁਹਾਨੂੰ ਆਪਣੇ ਹੱਥੀ, ਉਹ ਕਹਿੰਦੇ ਨਹੀਂ ਮੈਂ ਆਪ ਹੀ ਪੀ ਲੈਣੀ ਹੈ, ਤੂੰ ਮੈਨੂੰ ਫੜਾ ਦੇ, ਇਹ ਦੱਸ ਵੀ ਤੇਰੀ ਧੀ ਕਿੱਥੇ ਹੈ। ਕਹਿੰਦਾ ਸਾਹਮਣੇ ਕਮਰੇ 'ਚ। ਮੁੱਲਾ ਨੂੰ ਕਹਿੰਦਾ, ਕਹਿੰਦਾ ਬਾਹਰੋਂ ਤਾਲਾ ਲਾ ਕੇ ਚਲਾ ਜਾ, ਤੂੰ ਇੱਥੇ ਨਹੀਂ ਰਹਿਣਾ ਕਰੇ, ਮੈਂ ਤੇ ਤੇਰੀ ਧੀ ਦੋਨੋਂ ਘਰ ਹੋਵਾਂਗੇ। ਵੱਡੀ ਕਸਵੱਟੀ ਹੈ ਜੀ,
ਬਾਣੀ ਕਹਿੰਦੀ ਆ ਕਬੀਰ ਕਸੌਟੀ ਰਾਮ ਕੀ ਝੂਠਾ ਇਹ ਕਹਿਣਾ ਕੋਈ। ਦੁਨਿਆਵੀ ਬੰਦਾ ਐਸੀ ਖਰੀ ਕਸਵੱਟੀ 'ਤੇ ਖੜ ਨਹੀਂ ਸਕਦਾ। ਕਹਿੰਦੇ ਮੁੱਲਾ ਨੇ ਸ਼ਰਾਬ ਦਾ ਜਾਮ ਅੰਦਰ ਰੱਖ ਦਿੱਤਾ, ਪਲਗਾ ਸਜਾ ਦਿੱਤਾ, ਆਪਣੀ ਧੀ ਨੂੰ ਸੋਹਣੇ ਵਸਤਰ ਪਵਾਏ। ਕਹਿੰਦਾ ਪੁੱਤ ਅੰਦਰ ਚੱਲ। ਆ ਗਈ ਮੁੱਲਾ ਜੀ ਨੇ ਬਾਹਰੋਂ ਲਾਤਾ ਤਾਲਾ। ਅਜੇ ਵੀ ਮਨ 'ਚ ਨਹੀਂ ਸੋਚਿਆ ਵੀ ਇਹ ਤਾਂ ਬੰਦਾ ਬੇਕਾਰੀ ਹੈ, ਜਿਹਨੇ ਮੇਰੀ ਧੀ 'ਤੇ ਅੱਖ ਰੱਖ ਲਈ ਉਹ ਧਰਮੀ ਹੋ ਸਕਦਾ, ਹੋ ਸਕਦਾ ਧਰਮੀ ਦੁਨਿਆਵੀ ਨਜ਼ਰ 'ਚ। ਪਰ ਮੁੱਲਾ ਨੇ ਮਨ 'ਚ ਖਿਆਲ ਨਹੀਂ ਰੱਖਿਆ, ਇਹ ਸੋਚ ਲਿਆ ਵੀ ਮੈਨੂੰ ਪੀਰ ਜੀ ਨੇ ਆਖਿਆ ਸੀ ਤਾਲਾ ਲਾ ਕੇ ਨਿਕਲ ਜਾਈ ਇੱਥੇ ਨਾ ਬੈਠੀ, ਕਿਉਂਕਿ ਜੇ ਬੈਠੂਗਾ ਤਾਂ ਖਿਆਲ ਆਊ ਕੋਈ ਬੁਰਾ। ਚਲਿਆ ਚਲ ਮੁੱਲਾ ਨੇ ਜੀ ਤਾਲਾ ਲਾਇਆ, ਬਾਹਰੋਂ ਮੱਥਾ ਟੇਕਿਆ ਅਵੇ ਸ਼ਮਸ਼ ਨਿਜ ਮਾਤ ਸੰਗਾਰੇ ਆਪਨ ਸਰਬ ਪਰ ਸੰਗ ਉਚਾਰੇ। ਹੁਣ ਮੁੱਲਾ ਜੀ ਬਾਹਰੋਂ ਤਾਲਾ ਲਾ ਕੇ ਤਾਲੇ ਨੂੰ ਕਹਿੰਦੇ ਕੁਲਫ ਤੁਰ ਪਏ ਚਲੇ ਗਏ। ਲੋਕਾਂ ਨੇ ਬੜਾ ਕੁਝ ਆਖਿਆ, ਕਹਿੰਦੇ ਡੁੱਬ ਕੇ ਮਰ ਜਾ ਓਏ ਕੁਵਾਰੀ ਧੀ ਤੇਰੀ, ਬਗਾਨੇ ਮਰਦ ਨੂੰ ਘਰ ਛੱਡ ਆਇਆ, ਜਾਣੇ ਨਾ ਬੁੱਝੇ ਨਾ ਪਛਾਣੇ, ਉਮਰ ਦਾ ਕਿੰਨਾ ਫਰਕ ਹੈ, ਧੀ ਤੇਰੀ ਵੱਡੀ ਤੇ ਉਹ ਬੱਚਾ, ਸ਼ਰਮ ਕਰਦਾ। ਉਹਨੇ ਨਹੀਂ ਸੁਣਿਆ ਕਿਸੇ ਦੀ ਗੱਲ, ਚੁੱਪ ਚਪੀਤਾ ਘਰ ਤੋਂ ਬਾਹਰ ਦੂਰ ਚਲਾ ਗਿਆ। ਕਹਿੰਦੇ ਉੱਧਰ ਸ਼ਮਸ਼ ਨੇ ਦੀਵਾ ਲਗਾਇਆ, ਸਾਹਮਣੇ ਉਹ ਲੜਕੀ ਬੈਠੀ ਹੈ, ਮੂੰਹ ਕੱਜਿਆ ਹੋਇਆ ਸੀ, ਦੋਨੇ ਹੱਥ ਜੋੜੇ ਪੈਰਾਂ 'ਤੇ ਮੱਥਾ ਟੇਕ ਗਿਆ, ਨਮਸਕਾਰ ਕੀਤਾ। ਉਹ ਲੜਕੀ ਜਦੋਂ ਘਬਰਾਈ ਰੋਈ ਵੀ ਇਹ ਪਤਾ ਨਹੀਂ ਕੌਣ ਹੈ ਗੈਰ ਮਰਦ, ਕਹਿਣ ਲੱਗਿਆ ਮਾਂ ਪੁੱਤ ਹਾਂ ਤੇਰਾ ਆਖੋ ਸਤਨਾਮ, ਵੇਖ ਮਾਂ ਤੇਰਾ ਪੁੱਤ ਤੇਰੀ ਗੋਦ 'ਚ ਬਹਿਣਾ ਚਾਹੁੰਦਾ। ਕਦੇ ਮਾਂ ਨੇ ਸ਼ਬਦ ਨਹੀਂ ਸੀ ਸੁਣਿਆ, ਮਾਂ ਨੇ ਅੱਖ ਭਰ ਕੇ ਵੇਖਿਆ, ਇੰਨਾ ਸੋਹਣਾ ਚਿਹਰਾ, ਲੰਮੇ ਲੰਮੇ ਕੇਸ, ਕਿਉਂਕਿ ਹਰ ਮਾਂ ਆਪਣੇ ਧੀ ਪੁੱਤ ਨੂੰ ਪਿਆਰ ਕਰਦੀ ਹੈ, ਉਹਦੇ ਪਿਆਰ ਵਿੱਚ ਉਹਦੇ ਕੇਸ ਵਸੇ ਹੁੰਦੇ ਆ ਸਿਰ ਦੇ। ਕਹਿੰਦੇ ਕੇਸਾਂ ਨੂੰ ਹੱਥਾਂ ਨਾਲ ਫੜਿਆ, ਵੇਖਿਆ, ਮੱਥਾ ਚੁੰਮਿਆ, ਕਹਿੰਦੀ ਤੂੰ ਮੇਰਾ ਪੁੱਤ ਨਹੀਂ ਹੈ। ਕਹਿੰਦਾ ਨਹੀਂ ਮਾਂ, ਮੈਂ ਪੋਤਾ ਤੇਰਾ। ਕਹਿੰਦੀ ਕੀ ਸਬੂਤ ਹੈ? ਕਹਿੰਦਾ ਮਾਂ ਇਹ ਜਨਮ ਦਿੱਤਾ ਸੀ, ਤੂੰ ਪੋਤਾ ਆਪਣੇ ਨੂੰ ਦੁੱਧ ਨਹੀਂ ਪਿਲਾਇਆ, ਸਤਨਾਮ ਮੈਂ ਤੇਰੇ ਅਸਣਾ ਤੋਂ ਤੇਰੀ ਛਾਤੀ ਤੋਂ ਦੁੱਧ ਨਹੀਂ ਪੀਤਾ ਮਾਂ, ਮੈਂ ਐਸਾ ਪੋਤਾ ਹਾਂ ਪਾਤਾ। ਕਹਿੰਦੇ ਉਹ ਰੋ ਪਈ, ਘੁੱਟ ਕੇ ਗਲ ਨਾਲ ਆਪਣੇ ਪੁੱਤ ਨੂੰ ਲਾਇਆ, ਖੂਬ ਗੱਲਾਂ ਕੀਤੀਆਂ, ਰੋ ਕੇ ਆਖਦੀ ਪੁੱਤ ਮੈਨੂੰ ਪਛਤਾਵਾ, ਮੈਂ ਤੈਨੂੰ ਜੰਮ ਤੈਨੂੰ ਵੇਖ ਵੀ ਨਾ ਸਕੀ ਤੇ ਤੈਨੂੰ ਆਪਣੀ ਛਾਤੀ ਤੋਂ ਦੁੱਧ ਵੀ ਨਾ ਪਿਲਾ ਸਕੀ। ਕਹਿੰਦਾ ਮਾਂ ਫਿਰ ਕੀ ਹੋਇਆ? ਮਾਂ ਤੇ ਮਾਂ ਹੀ ਹੁੰਦੀ ਹੈ, ਮਾਂ ਚਿੰਤਾ ਨਾ ਕਰ, ਤੇਰਾ ਪੁੱਤ ਮਾਰਿਆ ਮਰਦਾ ਨੀ ਅੱਖ ਸਤਨਾਮ। ਉੱਧਰ ਮੁੱਲਾ ਨੂੰ ਲੋਕ ਕੀ ਕਹਿੰਦੇ ਆ? ਕਹਿੰਦੇ ਸ਼ਰਮ ਕਰ, ਡੁੱਬ ਕੇ ਮਰ, ਕੁਵਾਰੀ ਧੀ ਹੈ ਤੇਰੀ, ਗੈਰ ਮਰਦ ਲਿਆ ਕੇ ਘਰੇ ਵਾੜ ਕੇ ਤਾਲਾ ਲਾਤਾ। ਹੁਣ ਤੁਸੀਂ ਦੱਸੋ ਜੀ, ਪਹਿਲਾਂ ਗੱਲ ਕਿੱਥੇ ਸੀ ਤੇ ਹੁਣ ਕਿੱਥੇ ਹੈ? ਆਪਾਂ ਕਹਿੰਦੇ ਨਾ ਮੈਂ ਅੱਖੀ ਵੇਖਿਆ ਫਲਾਣਾ ਬੰਦਾ ਗਲਤ, ਧਰਮ ਕਹਿੰਦਾ ਅੱਖੀ ਵੇਖਿਆ ਵੀ ਕਈ ਵਾਰ ਸੱਚ ਨਹੀਂ ਹੁੰਦਾ, ਆਖੋ ਸਤਨਾਮ। ਲੋਕਾਂ ਨੇ ਅੱਖੀ ਕੀ ਵੇਖਿਆ? ਮੁੱਲਾਂ ਦੀ ਧੀ ਕੋਲ ਨੌਜਵਾਨ ਗਿਆ, ਤੇ ਤੁਸੀਂ ਹੁਣ ਕੀ ਸੁਣਿਆ? ਅੰਦਰ ਕੀ ਹੋ ਰਿਹਾ? ਮਾਂ ਤੇ ਪੁੱਤ ਦੀ ਮੁਲਾਕਾਤ। ਇਹ ਸੀ ਜਦੋਂ ਕਹਿੰਦੇ ਗੱਲਾਂ ਹੋਈਆਂ ਨਾ, ਮਾਂ ਆਪਣੇ ਪੁੱਤ ਨੂੰ ਵੇਖ ਵੇਖ ਰੋਈ ਜਾਂਦੀ ਹੈ, ਪੁੱਤ ਐਡਾ ਜਵਾਨ ਹੋ ਗਿਆ, ਮੈਂ ਤੇ ਆ ਕਾਲੇ ਹਨੇਰੇ 'ਚ ਹੀ ਰਹੀ, ਮੈਨੂੰ ਕਦੇ ਘਰ ਤੋਂ ਬਾਹਰ ਜਾਣ ਨਹੀਂ ਦਿੱਤਾ, ਮੇਰੀ ਜ਼ਿੰਦਗੀ ਤੇ ਨਰਕ ਹੋ ਗਈ, ਹੋਰ ਗਰਭ ਤੇ ਜਨਮ ਹਮਾਰਾ, ਅਸਥਨ ਮੈਂ ਨਾ ਪੀਓ ਤਿਸ ਬਾਰਾ। ਮਾਂ ਨੂੰ ਦੱਸਿਆ, ਮਾਂ ਤੇਰੇ ਢਿੱਡੋਂ ਮੇਰਾ ਜਨਮ ਹੋਇਆ, ਤੂੰ 9 ਮਹੀਨੇ ਆਪਣੇ ਪੇਟ ਵਿੱਚ ਰੱਖਿਆ, ਤੂੰ ਅੱਲਾ ਨੂੰ ਚੇਤੇ ਕਰਦੀ ਸੀ ਤੇ ਅੱਲਾ ਨੇ ਮੈਨੂੰ ਭੇਜਿਆ, ਫਿਰ ਮੈਨੂੰ ਛੋਟੇ ਜਿਹੇ ਨੂੰ ਚੁੱਕਿਆ, ਮੇਰੇ ਨਾਨਾ ਜੀ ਨੇ, ਮੇਰੀ ਨਾਨੀ ਜੀ ਨੇ ਚੁੱਕ ਕੇ ਮੈਨੂੰ ਇੱਕ ਦਰਿਆ ਵਿੱਚ ਸੁੱਟ ਦਿੱਤਾ। ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਨਾ ਜੀ, ਉਹਨਾਂ ਨੂੰ ਆਪਣੇ ਬਚਪਨ ਦੀਆਂ ਯਾਦਾਂ ਯਾਦ ਹੁੰਦੀਆਂ ਨੇ। 2 ਸਾਲ, 1 ਸਾਲ, 6 ਮਹੀਨੇ, 8 ਮਹੀਨੇ, 3 ਸਾਲ, 4 ਸਾਲ, ਸਭ ਚੇਤੀ ਹੁੰਦਾ। ਅਤੇ ਜਿਹੜੇ ਅਸੀਂ ਹਾਂ, ਆਹ ਪੁੱਛ ਲਓ ਕਿਸੇ ਨੂੰ 10ਵੇਂ ਸਾਲ ਦੀ ਸੋਝੀ ਹੋਵੇ ਵੀ 10 ਸਾਲਾਂ ਦਾ ਕਿਹੋ ਜਿਹਾ ਸੀ, ਕੱਖ ਨਹੀਂ ਪਤਾ ਕਿਸੇ। ਅਤੇ ਜਿਹੜੇ ਰੱਬ ਦੇ ਪਿਆਰੇ ਆ, ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੁੰਦਾ, ਉਹ ਕਿਸ ਬਚਪਨ ਵਿੱਚ ਕੀ ਕਰਦੇ ਸੀ। ਕਹਿੰਦੇ ਜਦੋਂ ਇਹ ਬਚਨ ਆਖੇ ਨਾ, ਮਾਂ ਰੋਈ, ਇੱਕੋ ਅਫਸੋਸ ਸੀ, ਪੁੱਤਰਾ ਤੈਨੂੰ ਮੈਂ ਆਪਣਾ ਦੁੱਧ ਨਹੀਂ ਪਿਲਾਇਆ। ਬਾਰ ਬਾਰ ਇਹ ਗੱਲ ਆ ਕੇ ਮਾਂ ਰੋ ਰਹੀ ਹੈ, ਅਬ ਮੈਂ ਪੀਵਾਂ ਦੇ
जान गए सो सगरी बाता। जो मां सारी गल जान गई, मां बड़ी अश्चर्ज हैरान ते खुशी च रोवे, पछतावा सी दुध नहीं पिलाया। कहिंदा मां उपर वेख, शम्स तबरेज ने अपनी मां दे सिर ते हथ रखिया। कहिंदा मां मैनू दुध पिला दे आखो सतनाम। ये गल कहण दी देर सी, मां दे अस्थणा विच दुध उतर आया। उम्र वेखो केड़ी है, केड़ी उम्र है, पर खेड वेखो रब दी। शम्स तबरेज ने जदों ये बचन आखे, मां नू लग्या उहदे अस्थण भारे हो गए, छातियां च दुध आ गया। ते मां आखे पुत दुध पी पैना, क्योंकि बाहरों ते ताड़ा लगा, शराब की बोतल कोले पईओ क्यों रखी, बदनामी कराउण लई, निंदिया कराउण लई, तां जो जमाना निंदिया कर करके मुल्ले नू माड़ा कह कह के उहदे सिर पिया कतल मनसूर दा, उहदे पाप धो दे आखो सतनाम। इसे बलाने ने कीता सी ना पाप, मनसूर नू मारिया सी, कतल कीता, निंदिया भी होई। ते अज जो शराब की बोतल ते घर वड़िया नौजवान गल्लां हुंदियां ने, कहिंदे उन्हां गल्लां दी निंदिया दा भार कतल दा लोकां दे सिर पै गया। मुल्लां बच गए, पाप ते मुल्लां ने कीता सी, क्यों ना सिर पै गया, क्योंकि उहदे पापां दी पल जमाने ने चुक लई है। ए जो गयो बालक पित मेरा, सरता बिखे जाए तिन गेरा। मां ने अपने पुत नू दुध पिलाया, ते ओ बचपन वालियां तोतलियां जियां गल्लां अपनी मां कोल शम्स तबरेज करदे ने, मां तुहाडा पिता मैनू चुक के लै गया सी, गागर च पाया, मेरा साह भी घुटिया, मैनू पानी विच सुटिया, उत्थे भी घड़ा डुबदा सी ते मैनू खुदा बचाउंदा सी। मां उदों मैनू भुखे प्यासी नू रब ने दुध पिलाया, उस रब ने मैनू आप पालिया। दो तीन दिन का सफर मैं उस ठंडे घड़े विच तय कीता, प्रभु प्यारा रब खुदा मैनू आप बचाउंदा रहा है। सो किन पारियो कीन बड़ेरा, अस कै अस्थन छीर बदेरा। मां नाले दुध पिलावे ते पुछे पुत तेनू पालिया किने, फिर किथे रहा, रुलिया होएगा कि नहीं। मां मैनू तेरे वर्गी प्यारी एक मां मिल गई जिन्हें मैनू पालिया, मैनू लाड़ लड़ाया, आपे तो वध के सब कुछ कीता। अज रब ने मैनू दो मावां दित्तियां ने आखो सतनाम। बचपन विच मां मैं तेथों विछड़िया, ते खुदा ने मैनू दो दे दित्तियां, ते मां दे अथरू ने अखां चों, ते शम्स तबरेज अपनी मां दा दुध पी रहे आ। वेखो कैसा संजोग है साधुआं दा, साधु आउंदे ने दुनिया ते दुनिया नू थोड़ा पता ही होंदे आ, जमाना थोड़ा जानता है, जमाना ते रूप रेखा वेखदा, दुनियावी गल्लां च रहिंदा है, जिन्हां दीआं कमाईआं उह ऐसे हुंदे आ। जदों शम्स तबरेज ने अपनी उस मां दी ते पिता जिहड़ा धोबी सी उहदी गल सुनाई, मां ने इच्छा जाहर कीती, पुत मैनू मिलाएगा, मैं उस महापुरख उस धन उस मां दे दर्शन करने चाहुंदी आ जिन्हें अणजाण जे बच्चे नूं चुक के कालजे ला लिया। किड्डा वड्डा बड़प्पण है जी, अपने नूं ते हर कोई गोदी चुकदा, ते बेगाने पुत नूं रोंदे चुकिया किसे ने, बेगाने बच्चे दा दुख किसे मां नूं कदे लग्या जे नहीं लग्या, ते मां तूं मोह ममता दी मारी आ, तेरी जिंदगी च इत्थे भी सुख नहीं ते उत्थे भी, हो कहिंदा ना जिद्दण तैनूं बेगाने बच्चे भी ये लगणगे भी ओह बच्चा भुखा प्यासा पिया है, जे मेरा बच्चा पिया होवे ते मेरे कालजे नूं खोह पैणी है, इहनूं पुछां दुध पाणी। ये छोटा जिहा बच्चा ये रो रहा है, क्यों रोंदा है, कला क्यों बैठा है, जिदन मन में ये आने लग गया ना, फिर वह कृपा परमात्मा की हो जानी, क्योंकि इंसानियत जग जाती है। माँ पूछती पुत मैनू उन्होंने मापियां नाल मिला, असल मापे तो तेरे ही ने ना, मैं तो सिर्फ जन्म दे के तेन बचा ना सकी, मेरे वालों तो मेरे परिवार ने तेन मार ही दिता ना, बचाने वाले तेरे वड्डे रब मापे हन। समझ कयो मैं जावो अब ही, तब पेट भोजन लग है जब ही। ते उस वेले आख्या मां मैं तेनू अपने घर का पता दे के चले, वो घर भी तेरा ही है मेरा नहीं है, जब तेरा चित करे तू आ जाई, पर मैं हुण चलिया। आखन लगी पुत पिता मेरे ने ते बाहरों ताला लाया होया, उसे चाबी नाल लै गया, नाना लग्या ना, हाँ है कौन सी जिन्हें मनसूर नू मारिया, ये कौन है, शम्स तबरेज भी मनसूर ही सी आखो सतनाम। कट के वढ के
ਜਦੋਂ ਫੂਕ ਦਿੱਤਾ, ਸਾੜ ਦਿੱਤਾ, ਸਵਾਹ ਲਿਆ ਕੇ ਘਰੇ ਸ਼ੀਸ਼ੀ 'ਚ ਰੱਖ ਦਿੱਤੀ ਅਤੇ ਇਹਦੀ ਮਾਂ ਨੇ ਜਿਹੜੀ ਉਹ ਬੱਚੀ ਸੀ, ਧੀ ਸੀ ਉਸ ਮੁੱਲਾਂ ਦੀ, ਉਹਨੇ ਉਹ ਸਵਾਹ ਨੂੰ ਚੱਖ ਲਿਆ ਅਤੇ ਘਰੇ ਬੱਚੇ ਦਾ ਜਨਮ ਹੋਇਆ। ਬੱਚਾ ਕੌਣ ਸੀ? ਰੱਬ ਦਾ ਪਿਆਰਾ ਮਨਸੂਰ ਨਾਂ ਹੋਇਆ ਸ਼ਮਸ਼ ਤਬਰੇਜ਼। ਮਾਂ ਨੂੰ ਕਹਿੰਦਾ, ਮਾਂ ਮੈਂ ਚੱਲਿਆ। ਮਾਂ ਕਹਿੰਦੀ, ਪੁੱਤ ਚਾਰੇ ਪਾਸੇ ਤਾਲੇ ਲੱਗੇ, ਜਾਏਗਾ ਕਿੱਥੋਂ? ਕਹਿੰਦਾ, ਮਾਂ ਸਿਰ 'ਤੇ ਹੱਥ ਰੱਖ, ਜਿਹਦੇ ਸਿਰ 'ਤੇ ਮਾਂ ਦਾ ਛਾਇਆ ਹੋਵੇ ਕਦੇ ਡੁੱਬਦਾ ਨਹੀਂ, ਅਤੇ ਜਿਹਦੇ ਨਾਲ ਖੜਾ ਪਰਮਾਤਮਾ ਹੋਵੇ ਉਹਨੂੰ ਕੋਈ ਰੋਕ ਨਹੀਂ ਸਕਦਾ। ਅੱਲਾਹ ਅਕਬਰ ਆਖਿਆ, ਮਾਂ ਨੂੰ ਮੱਥਾ ਟੇਕਿਆ, ਕਹਿੰਦੇ ਵਿੱਚੋਂ ਦੀਵਾਰ ਤੋਂ ਨਿਕਲ ਕੇ ਪਾਰ ਹੋ ਗਿਆ ਸਤਨਾਮ। ਪਿਤਾ ਇਹ ਤਾਂ ਦੱਸਦਾ ਹੀ ਜੋ ਹੋਇਆ, ਪਿਤਾ ਨੂੰ ਲੱਗ ਜੇ ਪਤਾ ਤੇਰੇ ਨੂੰ ਕੀ ਹੋਇਆ। ਕਹਿੰਦੇ ਸ਼ਮਸ਼ ਤਬਰੇਜ਼ ਕਰਾਮਾਤੀ ਸੀ, ਦੀਵਾਰ 'ਚੋਂ ਪਾਰ ਹੋ ਗਿਆ, ਖਿੜਕੀ 'ਚੋਂ ਪਾਰ ਹੋ ਗਿਆ, ਚਲਾ ਗਿਆ। ਨੇਤਰਾਂ 'ਚ ਅੱਥਰੂ ਵੀ ਸੀ, ਮਾਂ ਨੂੰ ਮਿਲਿਆ ਵੀ ਹੈ ਅਤੇ ਵਿਛੜਿਆ ਵੀ ਹੈ, ਪਰ ਦੰਨਿਆ ਵੀ ਨਹੀਂ ਸੀ। ਚੱਲ ਕੇ ਆਪਣੇ ਪਰਿਵਾਰ ਕੋਲ ਆਇਆ ਏ, ਇਹ ਕੋ ਇਸ ਬਿਦ ਦੇਹੋ ਬਤਾਏ, ਗਇਓ ਅਬੈ ਸੋ ਅਮ ਕੀ ਥਾਈ। ਕਹਿੰਦੇ ਜਦੋਂ ਸ਼ਾਮ ਲੰਘੀ, ਸਵੇਰਾ ਹੋਇਆ, ਉਸ ਧੀ ਦਾ ਪਿਤਾ ਮੁੱਲਾਂ ਘਰੇ ਚੱਲ ਕੇ ਆਇਆ, ਤਾਲਾ ਖੋਲਿਆ, ਸੋਚਦਾ ਵੀ ਹੈ, ਤਾਲਾ ਖੋਲਿਆ, ਵੇਖਿਆ ਸ਼ਮਸ਼ ਤਬਰੇਜ਼ ਕਿਤੇ ਨਜ਼ਰ ਨਹੀਂ ਆਉਂਦਾ। ਕਹਿੰਦਾ, ਧੀਏ ਉਹ ਬੱਚਾ ਕਿੱਥੇ ਹੈ, ਸ਼ਮਸ਼ ਕਿੱਥੇ ਹੈ? ਰੋ ਪਈ। ਕਹਿੰਦਾ, ਰੋਂਦੀ ਕਿਉਂ, ਕੀ ਹੋਇਆ ਤੇਰੇ ਨਾਲ? ਕਹਿੰਦੀ, ਪਿਤਾ ਜੀ, ਉਹ ਪੁੱਤ ਸੀ ਮੇਰਾ ਜਿਹਨੂੰ ਤੁਸੀਂ ਚੱਲਦੇ ਦਰਿਆ ਵਿੱਚ ਘੜੇ 'ਚ ਪਾ ਕੇ ਸੁੱਟ ਆਏ ਸੀ, ਆਖੋ ਸਤਨਾਮ, ਪੋਤਾ ਹੈ ਤੁਹਾਡਾ। ਅੱਖਾਂ ਭਰ ਆਈਆਂ ਬੋਲਾਂ ਦੀਆਂ। ਕਹਿੰਦਾ, ਕਿੱਥੇ ਗਿਆ ਉਹ? ਕਹਿੰਦੀ, ਅਲੋਪ ਹੋ ਕੇ ਚਲੀ ਗਿਆ, ਫਲਾਣੀ ਥਾਂ 'ਤੇ ਮਿਲੇਗਾ। ਕਹਿੰਦਾ, ਨਹੀਂ, ਭਾਵੇਂ ਮੇਰਾ ਦੋਤਾ ਦੋਤਾ ਬਾਅਦ ਵਿੱਚੋਂ ਆਉ, ਰੱਬ ਹੈ ਮੇਰਾ, ਅੱਲਾਹ ਹੈ ਮੇਰਾ, ਜਿਹਨੇ ਮੇਰੇ ਵਰਗੇ ਪੱਥਰ ਜਿਹੇ ਇਨਸਾਨ ਨੂੰ ਅੰਦਰੋਂ ਬਦਲ ਦਿੱਤਾ ਏ। ਬੜੇ ਤਰਲੇ ਆਪਣੀ ਧੀ ਦੇ ਕਰਦਾ ਮੁੱਲਾਂ, ਪੈਰ ਫੜ ਕੇ ਮਾਫੀਆਂ ਮੰਗਦਾ, ਧੀਏ ਮੈਨੂੰ ਮਾਫ ਕਰੀ, ਤੇਰਾ ਗੁਨਾਹਗਾਰ ਹਾਂ ਮੈਂ, ਜਮਾਨੇ ਦੀ ਨਿੰਦਿਆ ਤੋਂ ਡਰਦਾ ਸੀ ਮੈਂ, ਲੋਕ ਕਹਿਣਗੇ ਧੀ ਕੋਲ ਬੱਚਾ ਕਿੱਥੋਂ ਹੋ ਗਿਆ, ਡਰਦਾ ਸੀ ਨਾ, ਤੇ ਅੱਜ ਜਮਾਨੇ ਨੇ ਕੀ ਆਖਿਆ? ਕਹਿੰਦੇ, ਬੇਸ਼ਰਮ ਹੈ ਮੁੱਲਾਂ, ਆਪਣੀ ਧੀ ਦੇ ਕੋਲ ਸ਼ਰਾਬ ਦੀ ਬੋਤਲ ਆਪ ਦੇ ਕੇ ਇੱਕ ਛੋਟੇ ਜਿਹੇ ਬੱਚੇ ਨੂੰ ਅੰਦਰ ਵਾੜ ਤਾਲਾ ਲਾਇਆ। ਜਿਹੜੀ ਨਿੰਦਿਆ ਤੋਂ ਡਰਦਾ ਸੀ ਉਹ ਹੀ ਫਿਰ ਹੋਈ, ਆਖੋ ਸਤਨਾਮ। ਇਸ ਲਈ ਜ਼ਿੰਦਗੀ ਵਿੱਚ ਜੋ ਹੋਣਾ ਉਹਨੇ ਹੋਣਾ ਹੀ ਹੋਣਾ ਹੈ, ਚੰਗਾ ਹੈ ਭਾਵੇਂ ਮਾੜਾ ਹੈ, ਪਰਵਾਹ ਨਹੀਂ ਕਰਨੀ। ਕਹਿੰਦੇ, ਜਦੋਂ ਸ਼ਮਸ਼ ਤਬਰੇਜ਼ ਦੀ ਇਹ ਗੱਲ ਸੁਣੀ, ਵਾਰ ਵਾਰ ਆਪਣੀ ਧੀ ਤੋਂ ਮਾਫ਼ੀ ਮੰਗਦਾ ਹੈ, ਉਹ ਆਖੇ, ਪਿਤਾ ਤੇਰਾ ਕੀ ਕਸੂਰ ਹੈ, ਕਰਮ ਹੀ ਸਾਡੇ ਐਸੀ। ਕਹਿੰਦਾ, ਮੈਂ ਮਿਲਣਾ ਚਾਹੁੰਦਾ ਉਸ ਰੱਬ ਪਿਆਰੇ ਪੀਰ, ਹੁਣ ਉਹਨੂੰ ਹੋਰ ਖੁਸ਼ੀ ਹੋਈ ਉਹ ਤੇ ਦੋਤਾ ਮੇਰਾ, ਪਰ ਮਾਰਨ ਦੀ ਤੇ ਕਸਰ ਨਹੀਂ ਛੱਡੀ ਕੋਈ। ਜਿਵੇਂ ਮਨਸੂਰ ਨੂੰ ਮਾਰਿਆ, ਫਿਰ ਅਗਲੇ ਜਨਮ ਵਿੱਚ ਮਨਸੂਰ ਨੂੰ ਫਿਰ ਉਸੇ ਦੁਸ਼ਟ ਨੇ ਆਪਣੇ ਵੱਲੋਂ ਮਾਰਿਆ, ਸੁੱਟਤਾ ਸੀ ਉਹਨੇ ਦੇ ਪਾਣੀ 'ਚ, ਬਚਾਇਆ ਤੇ ਰੱਬ ਨੇ ਆਪਣੇ ਪਿਆਰੇ ਨੂੰ ਆਣਾ। ਕਹਿੰਦੇ, ਫਿਰ ਉਹ ਮਿਲਣ ਵਾਸਤੇ ਚੱਲਿਆ ਨੰਗੇ ਪੈਰ, ਧੀ ਨਾਲ ਚੱਲੀ ਹੈ, ਮੈਂ ਉਸ ਰੱਬ ਦੇ ਪਿਆਰੇ ਨੂੰ ਮਿਲ ਕੇ ਆਵਾਂ ਜਿਹਨੇ ਮੇਰਾ ਜੀਵਨ ਬਦਲਿਆ ਏ। ਨਿਕਸ ਗਇਓ ਤਬ ਮਹਿਰ ਪਧਾਰਾ, ਕੁਲਫ ਰਹਿਓ ਲਾਗਿਓ ਤਿਸ ਬਾਰਾ। ਤਾਲੇ ਜਿੰਦੇ ਬਾਹਰੋਂ ਉਦਾਂ ਹੀ ਲੱਗੇ ਹੋਏ ਸੀ ਤੇ ਅੰਦਰੋਂ ਨਿਕਲ ਗਿਆ ਸੀ ਸ਼ਮਸ਼ ਤਬਰੇਜ਼, ਕਿਉਂਕਿ ਉਹ ਕਰਾਮਾਤੀ ਸੀ, ਸ਼ਕਤੀ ਵਾਲਾ ਸੀ, ਖੁਸ਼ੀ ਬਹੁਤ ਹੈ, ਹੁਣ ਜਮਾਨੇ ਦੀ ਪਰਵਾਹ ਨਹੀਂ, ਕਿਉਂ? ਕਿਉਂਕਿ ਰੱਬ ਤੇ ਰੱਬ ਦਾ ਪਿਆਰਾ ਨਾਲ ਹੈ, ਤੇ ਸੱਚੀ ਜਿੱਦਣ ਵਾਹਿਗੁਰੂ ਸਾਡੇ ਅੰਗ ਸੰਗ ਹੋਵੇ ਤੇ ਸਾਨੂੰ ਦੁਨੀਆਂ ਦੀ ਕੀ ਪਰਵਾਹ ਜੀ, ਕੀ ਲੈਣਾ ਜਮਾਨੇ ਤੋਂ ਦੁਨੀਆਂ, ਤੇ ਦੁਨੀਆਂ ਦੀ ਪਰਵਾਹ ਉਹੀ ਕਰਦਾ ਜਿਹੜਾ ਰੱਬ ਤੋਂ ਦੂਰ ਹੁੰਦਾ ਹੈ। ਉਹ ਕਹਿੰਦਾ, ਯਾਰ ਜੇ ਫਲਾਣਾ ਰਿਸ਼ਤੇਦਾਰ ਉੱਸ ਗਿਆ ਤਾਂ ਕੀ ਬਣੂਗਾ, ਉਹਨੇ ਸਾਡੇ ਵਿਆਹ 'ਤੇ ਨਹੀਂ ਆਉਣਾ, ਨਹੀਂ ਆਉਂਦਾ ਨਾ ਹੋਏ, ਉਹਦੇ ਬਿਨਾਂ ਕਿਹੜਾ ਵਿਆਹ ਨਹੀਂ ਹੋ ਜਾਣਾ, ਜਦ ਤੁਹਾਡੇ ਗਿਆ ਨਹੀਂ ਕਿਸੇ ਦਾ ਰੁਕ ਜਾਣਾ, ਕੋਈ ਫਰਕ ਨਹੀਂ ਹੈ, ਜਾਓ ਨਾ ਜਾਓ, ਆਓ ਕਰੋ ਨਾ ਕਰੋ, ਕੁਝ ਵੀ ਜਮਾਨੇ ਨੇ ਜੋ ਬੋਲਣਾ ਹੈ, ਸਾਹਮਣੇ ਨਹੀਂ ਬੋਲਣਾ, ਪਿੱਠ ਪਿੱਛੋਂ ਬੋਲਣਾ, ਕੋਈ ਰੋਕ ਨਹੀਂ ਸਕਦਾ, ਅਤੇ ਇਸੇ ਕਰਕੇ ਰੱਬ ਦੇ ਪਿਆਰੇ ਕਹਿੰਦੇ, ਪਰਵਾਹ ਨਾ ਹੀ ਕਿਸੇ ਕਿਹੜੀ ਬਾਜ, ਸੱਚੇ ਨਾਈ, ਸੱਚੇ ਰੱਬ ਤੋਂ ਬਗੈਰ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ। ਕਹਿੰਦੇ, ਇੱਕ ਅੱਲਾ ਪਾਕ ਰੱਬ ਰਾਮ ਵਾਹਿਗੁਰੂ ਉਹੀ ਸਭ ਕੁਛ ਹੈ, ਜਿਹਨੇ ਜਨਮ ਦੇ ਕੇ ਭੇਜਿਆ ਅਤੇ ਜਿਹਨੂੰ ਜਵਾਬ ਦੇਣਾ, ਦੁਨੀਆਂ ਨੂੰ ਅਸੀਂ ਕਾਹਦਾ ਜਵਾਬ ਦੇਣਾ, ਸਮਾਜ ਕੋਈ ਸਾਡੇ ਕਰਮਾਂ ਦਾ ਧਰਮ ਰਾਜ ਥੋੜ੍ਹਾ ਹੈ, ਕੌਣ ਲੈ ਸਕਦਾ ਕਿਸੇ ਦੇ ਕਰਮਾਂ ਦਾ ਲੇਖਾ, ਹਰ ਬੰਦੇ ਦੀ ਆਪਣੀ ਫਾਈਲ 'ਚ ਗੜਬੜ ਹੈ, ਹਰ ਬੰਦੇ ਦੇ ਆਪਣੇ ਕਰਮ ਲੁਕੋਏ ਹੋਏ ਨੇ, ਹਰ ਬੰਦਾ ਇੱਥੇ ਚੋਰ ਹੈ, ਹਰ ਬੰਦਾ ਇੱਥੇ ਬੁਰਾ ਹੈ,
ਤੇ ਦੂਜੇ ਦੇ ਕਰਮਾਂ ਦਾ ਹਿਸਾਬ ਚੱਕੀ ਫਿਰਦਾ ਵੀ ਤੂੰ ਮਾੜਾ। ਪਰ ਉਸ ਵੇਲੇ ਮੁੱਲਾ ਰੋਇਆ ਆਪਣੇ ਕਰਮਾਂ ਨੂੰ ਯਾਦ ਕਰਕੇ, ਮੈਂ ਬੜੇ ਪਾਪ ਕੀਤੇ, ਗੁਨਾਹ ਕੀਤੇ, ਮੈਂ ਤੇ ਮਨਸੂਰ ਵਰਗਾ ਮਹਾਂਪੁਰਖ ਈਰਖਾ ਦੇ ਵਸ ਮਾਰਿਆ। ਤੇ ਮਾਂ ਕਹਿੰਦੀ ਹੈ, ਬਾਪੂ ਜਿਸ ਮਨਸੂਰ ਨੂੰ ਤੂੰ ਮਾਰਿਆ ਸੀ, ਮੇਰਾ ਪੁੱਤ ਵੀ ਤੇ ਉਹੀ ਮਨਸੂਰ ਆ। ਖੋ ਸਕਦਾ ਰੱਬ ਦੇ ਪਿਆਰਿਆਂ ਨੂੰ ਕੋਈ ਮਾਰ ਨਹੀਂ ਸਕਦਾ, ਕੋਈ ਨਹੀਂ ਮਾਰ ਸਕਦਾ, ਕਿਉਂਕਿ ਉਹ ਰੱਬ ਹੁੰਦੇ ਨੇ, ਉਹਦੀ ਅੰਸ਼ ਹੁੰਦੇ ਨੇ। ਸਰੀਰ ਮਾਰਿਆ ਮਰਿਆ ਮਾਰਿਆ ਜਾ ਸਕਦਾ, ਰੂਹ ਨਹੀਂ ਮਾਰੀ ਜਾ ਸਕਦੀ। ਉਹ ਸਦਾ ਹੀ ਅਮਰ ਹੁੰਦੇ ਨੇ। ਦਿਨ ਚੜ ਆਣ ਮੱਲਾਂ ਨੇ ਖੋਲਾ, ਨਿਜ ਦੁੱਖ ਤਰਕੋ ਦੇਖਤ ਬੋਲਾ। ਆਪਣੀ ਧੀ ਦੇ ਦੁੱਖਾਂ ਨੂੰ ਵੇਖ ਵੇਖ ਬੜਾ ਆਸ਼ਚਰਜ ਹੁੰਦਾ ਹੈ ਮੁੱਲਾ, ਤੇ ਉਹਦੇ ਸੁੱਖ ਵੱਲ ਵੇਖ ਕੇ ਹੈਰਾਨ ਵੀ ਹੁੰਦਾ ਹੈ। ਦੁੱਖ ਇਸ ਗੱਲ ਦਾ, ਧੀ ਨੂੰ ਗਮ ਹੈ, ਬੱਚਾ ਮੈਂ ਜੰਮਦੇ ਹੀ ਸੁੱਟ ਦਿੰਦਾ। ਰੱਬ ਨੇ ਪਾਲਿਆ ਨਾ, ਫਿਰ ਪਰਮਾਤਮਾ ਨੇ ਪਾਲਿਆ, ਉਹ ਮਿਲਣ ਵਾਸਤੇ ਆਇਆ, ਮੈਂ ਰੋਕ ਨਾ ਸਕੀ। ਤੇ ਮੁੱਲਾ ਨੇ ਦੂਜੀ ਕਰਾਮਾਤ ਵੇਖੀ। ਪਹਿਲੀ ਕਰਾਮਾਤ ਸੀ ਵੀ ਕਿਤਾਬਾਂ ਭੇਜੀਆਂ ਨਹੀਂ, ਗਲੀਆਂ ਨਹੀਂ ਹੋਈਆਂ, ਤੇ ਦੂਜੀ ਕਰਾਮਾਤ ਬਾਹਰ ਉਹ ਤਾਲੇ ਲੱਗੇ ਤੇ ਸ਼ਮਸ਼ ਹੈ ਨਹੀਂ ਅੰਦਰ, ਅੰਦਰੋਂ ਆਲੋਪ ਹੋਇਆ ਏ। ਕਹਾਂ ਗਏ ਜੋ ਤੋਇ ਸਮਾਹੀ, ਭਿਰੇ ਕਪਾਟ ਖੁੱਲੇ ਇਹੋ ਨਾਹੀ। ਸਾਰੇ ਜਮਾਨੇ ਨੇ ਜਿਹਨਾਂ ਨਿੰਦਿਆ ਕੀਤੀ, ਉਹ ਮੁੱਲਾਂ ਤੋਂ ਮਾਫੀਆਂ ਮੰਗਣ, ਵੀ ਅਸੀਂ ਪਤਾ ਨਹੀਂ ਕੀ ਕੀ ਬੋਲਿਆ, ਕੀ ਕੀ ਸੋਚਿਆ, ਸਾਡੀ ਸੋਚ ਵਿੱਚ ਗੰਦ ਸੀ। ਦੁਨੀਆਂ 'ਚ ਗੰਦ ਥੋੜ੍ਹੀ ਹੈ, ਸੋਚ ਵਿੱਚ ਹੈ ਨਜ਼ਰੀਆ ਤੁਹਾਡਾ। ਜਿਹੋ ਜਿਹੀ ਤੁਹਾਡੀ ਸੋਚ ਹੋਣੀ, ਤੁਹਾਨੂੰ ਲੋਕ ਉਹੋ ਜਿਹੀ ਦਿਸੀ ਜਾਣੇ, ਉਹੋ ਜਿਹੇ ਹੀ ਮਿਲਣੇ ਆ। ਧਰਮੀ ਬੰਦੇ ਨੂੰ ਹਰੇਕ ਬੰਦਾ ਧਰਮੀ ਮਿਲਦਾ, ਅਤੇ ਜਿਹੜਾ ਸਭ ਤੋਂ ਗੰਦਾ ਹੋਊ, ਘਟੀਆ ਹੋਊ, ਸਭ ਤੋਂ ਮਾੜੀ ਸੋਚ ਵਾਲਾ, ਉਹ ਕਹਿੰਦਾ ਦੁਨੀਆਂ 'ਤੇ ਚੰਗਾ ਜੰਮੇ ਕੋਈ। ਉਹਦਾ ਆਪਣਾ ਨਜ਼ਰੀਆ, ਕਿਉਂਕਿ ਉਹਦੀ ਸੋਚ ਵਿੱਚ, ਉਹਦੇ ਖਿਆਲਾਂ ਵਿੱਚ ਗੰਦਗੀ ਹੈ, ਉਹਨੂੰ ਹਰ ਪਾਸੇ ਜ਼ਮਾਨੇ ਵਿੱਚ ਗੰਦਗੀ ਨਜ਼ਰ ਆਉਂਦੀ ਹੈ। ਅਤੇ ਲੋਕ ਮੁੱਲਾਂ ਨੂੰ ਆ ਕੇ ਮਾਫ਼ੀ ਮੰਗਦੇ, ਜਦੋਂ ਵੇਖਿਆ ਵੀ ਇਹ ਤਾਂ ਧੀ ਪੁੱਤ ਸਨ, ਇਹ ਤਾਂ ਧੀ ਦਾ ਪੁੱਤ ਹੈ, ਅੱਗੇ ਮੁੱਲਾਂ ਦਾ ਦੋਤਾ ਸੀ ਉਹ, ਅਸੀਂ ਕੀ ਕੁਝ ਬੋਲਿਆ। ਸ਼ਰਮਿੰਦੇ ਹੋ ਗਏ ਲੋਕ, ਮਾਫ਼ੀਆਂ ਮੰਗਦੇ, ਇਕੱਠੇ ਹੋ ਕੇ ਆਖਦੇ ਮੁੱਲਾਂ ਜੀ, ਆਓ ਲੱਭ ਕੇ ਆਈਏ ਉਸ ਮਹਾਂਪੁਰਖ ਨੂੰ, ਉਹ ਕਿੱਥੇ ਹੈ। ਜਿਸਨੇ ਸਰਬ ਬਾਤ ਸਮਝਾਈ, ਜਾਏ ਮਿਲੋ ਹੋ ਮੈਂ ਇਸ ਤਿਸ ਥਾਈ। ਹੁਣ ਲੱਭਣ ਵਾਸਤੇ ਮੁੱਲਾਂ ਆਪਣੀ ਬੇਟੀ ਨੂੰ ਲੈ ਕੇ, ਨਾਲ ਲੋਕਾਂ ਨੂੰ ਲੈ ਕੇ ਚੱਲੇ ਆਏ, ਉਸੇ ਮਨਸੂਰ ਨੂੰ ਲੱਭਣ ਚੱਲੇ, ਜਿਹਨੂੰ ਕਦੇ ਸੂਲੀ ਚਾੜਿਆ ਸੀ। ਆਖੋ ਸਤਨਾਮ। ਉਸੇ ਮਨਸੂਰ ਨੂੰ, ਭਾਵੇਂ ਇਸ ਸਰੀਰ ਵਿੱਚ ਉਹਦਾ ਰੂਪ ਰੰਗ ਹੋਰ ਹੈ, ਨਾਮ ਸ਼ਮਸ਼ ਤਬਰੇਜ਼ ਹੈ, ਕਹਿੰਦੇ ਲੱਭਦੇ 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 ਜੋ ਪਤਾ ਦੱਸਿਆ ਸੀ, ਸਰਨਾਵਾਂ ਦੱਸਿਆ ਸੀ ਆਪਣੀ ਮਾਤਾ ਨੂੰ ਸ਼ਮਸ਼ ਤਬਰੇਜ਼ ਨੇ, ਕਹਿੰਦੇ ਉਸੇ ਘਰ ਆ ਰਹੇ। ਸ਼ਮਸ਼ ਦੇ ਅੰਦਰ ਨਫ਼ਰਤ ਨਹੀਂ ਸੀ ਕੋਈ, ਕਿਉਂਕਿ ਉਹ ਰੱਬ ਦਾ ਪਿਆਰਾ ਕਾਹਦਾ, ਜਿਹੜਾ ਬੰਦੇ ਦੇ ਕਰਮ ਹੋਏ ਕਿ ਨਫ਼ਰਤ ਕਰਦਾ ਹੈ। ਸਾਧੂ ਬੰਦੇ ਨਾਲ ਨਫ਼ਰਤ ਨਹੀਂ ਕਰਦੇ, ਉਹਦੇ ਕਰਮਾਂ ਨਾਲ ਵੀ ਨਹੀਂ ਕਰਦੇ, ਕਹਿੰਦੇ ਨਹੀਂ ਇਹਨੇ ਝੂਠ ਬੋਲਿਆ, ਨੇ ਮਾੜਾ ਕੰਮ ਕੀਤਾ, ਠੱਗੀ ਠੋਰੀ ਕੀਤੀ, ਇਹਦਾ ਕਰਮ ਹੈ, ਧਰਮਰਾਜ ਜਾਣੇ, ਰੱਬ ਜਾਣੇ, ਮੈਂ ਕੌਣ ਆ ਇਹਨੂੰ ਮਾੜਾ ਕਹਿਣ ਵਾਲਾ, ਜੀ ਮੇਰੇ ਕੋਲ ਕੀ ਅਥਾਰਟੀ ਹੈ, ਮੈਂ ਇਸ ਚੋਰ ਨੂੰ ਵੀ ਚੋਰ ਕਹਿ ਦਿਆਂ, ਕੀ ਪਤਾ ਮੇਰੇ ਅੰਦਰ ਦੀਆਂ ਕਿੰਨੀਆਂ ਚੋਰੀਆਂ ਨੇ, ਮੇਰੀ ਵਰਤੀ 'ਚ ਕਿੰਨੀਆਂ ਚੋਰੀਆਂ ਨੇ, ਮੈਂ ਕੌਣ ਹੁੰਦਾ ਕਹਿਣ ਵਾਲਾ। ਸਾਧੂ ਦਾ ਜੀਵਨ ਐਸਾ ਹੁੰਦਾ, ਉਹ ਕਿਸੇ ਨੂੰ ਬੁਰਾ ਨਹੀਂ ਕਹਿੰਦੇ, ਇਸੇ ਲਈ ਕੋਈ ਦੁਸ਼ਮਣ ਨਹੀਂ ਹੁੰਦਾ, ਤਾਂ ਉਹ ਕੋਈ ਮਿੱਤਰ ਨਹੀਂ ਹੁੰਦਾ। ਕਹਿੰਦੇ ਸ਼ਮਸ਼ ਤਬਰੇਜ਼ ਨੇ ਜਦੋਂ ਵੇਖਿਆ ਮੁੱਲਾਂ ਜੀ ਨੂੰ ਆਉਂਦਿਆਂ, ਝੁੱਕ ਕੇ ਨਮਸਕਾਰ ਕਰਦੀ, ਉਹਨੇ ਵੇਖਿਆ ਜਿਹੜਾ ਸਵੇਰ ਦਾ ਭੁੱਲਿਆ ਸ਼ਾਮੀ ਘਰ ਵਾਪਸ ਆ ਜੀ, ਉਹ ਭੁੱਲਿਆ ਭੁੱਲਿਆ ਨਹੀਂ ਹੁੰਦਾ। ਮੁੱਲਾਂ ਜੀ ਨੂੰ ਬੜੇ ਅਦਬ ਨਾਲ ਬਿਠਾਇਆ, ਧੋਬੀ ਧੋਬਣ ਜਿਹੜੇ ਮਾਤਾ ਪਿਤਾ ਨੇ ਉਹਨਾਂ ਨਾਲ ਮਿਲਾਇਆ, ਅਤੇ ਆਹ ਵੀ ਮਾਂ ਏ ਅਤੇ ਉਹ ਵੀ ਮਾਂ ਏ, ਦੋਨਾਂ ਨੂੰ ਇਕੱਠਿਆਂ ਕੀਤਾ ਏ। ਸੁਣ ਕੇ ਢੂਰ ਨਵਹਿਰ ਪਿਆਨਾ, ਮਿਲਿਓ ਜਾਏ ਬੈਸੇ ਤਹਿ ਥਾਨਾ। ਚਰਨ ਫੜ ਕੇ ਮੁੱਲਾ ਰੋਇਆ, ਮਾਫ਼ੀ ਮੰਗਦਾ, ਕਹਿੰਦਾ ਮੇਰੇ ਉਹ ਕਰਮ ਨੇ ਜੋ ਮੈਂ ਪਾਪ ਕੀਤੇ, ਮੈਨੂੰ ਰੱਬ ਵੀ ਬਖਸ਼ ਨਹੀਂ ਸਕਦਾ, ਪਰ ਰੱਬ ਦੇ ਪਿਆਰਿਆ ਹੋ ਸਕਿਆ ਤੂੰ ਬਖਸ਼ ਲਈ। ਸ਼ਮਸ਼ ਤਬਰੇਜ਼ ਕਹਿੰਦਾ ਮੈਂ ਬਖਸ਼ਾਂ ਕਿਹਨੂੰ, ਤੂੰ ਕੀਤਾ ਹੀ ਕੁਝ ਨਹੀਂ। ਆਖੋ ਸਤਨਾਮ। ਕੁਝ ਨਹੀਂ ਕਹਿੰਦਾ, ਇੰਨਾ ਪਾਪ ਸਿਰ ਚੜਿਆ, ਉਹ ਕਹਿੰਦਾ ਲੋਕਾਂ ਨਿੰਦਿਆ ਕਰਕੇ ਲਾ ਲਿਆ, ਤੇਰੇ ਪਾਪ ਸੀ, ਤੂੰ ਕਤਲ ਕੀਤਾ ਸੀ ਮੇਰਾ ਮਨਸੂਰ ਦੇ ਰੂਪ ਵਿੱਚ, ਉਦੋਂ ਲੋਕ ਤੈਨੂੰ ਕਹਿੰਦੇ ਸੀ ਤੂੰ ਚੰਗਾ ਕੀਤਾ, ਫਿਰ ਉਹੀ ਲੋਕ ਕਹਿੰਦੇ ਸੀ ਧੀ ਤੇਰੀ ਕੋਲ ਬੱਚਾ ਗਹਿਰ ਆਇਆ, ਕੋਈ ਉਹਨਾਂ ਲੋਕਾਂ ਨੇ ਆਪਣੀ ਜ਼ੁਬਾਨ ਪਲਟ ਕੇ ਤੇਰੀ ਨਿੰਦਿਆ ਕੀਤੀ ਅਤੇ ਤੇਰੇ ਪਾਪ ਲਾਤੇ, ਜਾ ਮੁੱਲਾਂ ਤੈਨੂੰ ਆ ਕੋਲ ਬੈਠ ਰੱਬ ਮਿਲਾਵਾਂ। ਸਿਰ 'ਤੇ ਹੱਥ ਸ਼ਮਸ਼ ਤਬਰੇਜ਼ ਨੇ ਰੱਖਿਆ ਅਤੇ ਮੁੱਲਾਂ ਨੂੰ ਖੁਦਾ ਮਿਲਾਤਾ, ਯਾਰ ਮਿਲਾਤਾ,
ਤੇ ਉਹੀ ਮੁੱਲਾ ਜਿਹੜਾ ਭੁੱਲਿਆ ਫਿਰਦਾ ਸੀ ਭਰਮਾ ਵਿੱਚ, ਕਹਿੰਦੇ ਉਹਨੇ ਵੇਖਿਆ ਸ਼ਮਸ਼ ਤਬਰੇਜ਼ ਤੇ ਰੱਬ ਇੱਕੀ ਹੈ, ਇੱਕੋ ਹੀ ਆ ਅੱਲਾ ਇੱਕੋ ਹੀ ਹੈ। ਸੋ ਸਮਾਂ ਸਮਾਪਤ ਹੈ, ਜਿਵੇਂ ਸਾਹਿਬ ਕਿਰਪਾ ਕਰਨਗੇ ਅਗਲੀ ਕਥਾ ਸ਼ਮਸ਼ ਤਬਰੇਜ਼ ਦੀ ਕੱਲ੍ਹ ਦੇ ਦੀਵਾਨਾਂ 'ਚ ਸਰਵਣ ਕਰਾਂਗੇ। ਵਾਹਿਗੁਰੂ ਆ।